ਵਾਧੂ ਤੁਸੀਂ ਇਧਰਲੇ ਪਾਸੇ ਵੇਖਾਂਗੇ ਵੀ ਦੋਨੇ ਟੀਮਾਂ ਦੇ ਵਿਚਕਾਰ ਬੜਾ ਵਧੀਆ ਮੈਚ ਖੇਡਿਆ ਜਾ ਰਿਹਾ। ਕਬੱਡੀ ਪਾਉਣ ਲਈ ਵੇਖਾਂਗੇ ਭਲੂਰ ਵਾਲਾ ਮੈਦਾਨ ਦੇ ਵਿੱਚ ਵਾਧਾ ਹੈ, ਜਿੱਥੋਂ ਦਾ ਅਰਸ਼ ਕਹਿੰਦੇ ਪੱਤੋ ਹੀਰਾ ਸਿੰਘ ਦੀ ਟੀਮ ਲਈ ਪੰਜਾਬ ਦੇ ਖੇਡ ਮੇਲਿਆਂ ਤੇ ਖੇਡਦਾ ਹੈ। ਸਾਧੂ ਸਿੰਘ ਬਰਾੜ ਦੀ ਟੀਮ ਦੇ ਲਈ, ਮਿੰਟੂ ਸਰਪੰਚ ਦੀ ਟੀਮ ਦੇ ਲਈ ਕਹਿੰਦੇ ਵੀ ਤਗੜੇ ਧਾਵੇ ਬੋਲਦਾ ਹੈ ਉਸੇ ਪਿੰਡ ਦਾ। ਵੇਖਾਂਗੇ ਵੀ ਪਾਈ ਹੈ ਕਬੱਡੀ ਤੇ ਜਾਫੀ ਘੋਲਗੇ ਵਾਲਾ ਵੇਖਾਂਗੇ ਵੀ ਲਾਉਂਦਾ ਤਗੜਾ ਜਿਹਾ ਜੱਫਾ ਤੇ ਆਪਦੀ ਟੀਮ ਲਈ ਨੰਬਰ ਦਾ ਵਾਧਾ ਕਰਦਾ। ਕਬੱਡੀ ਘੋਲਗੇ ਵਾਲੀ ਦੀ ਤੇ ਮੈਕ ਤੇ ਨਿਰਮਲ। ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ ਹਾਂ, ਦਸਾਂ ਗੁਰੂਆਂ ਨੂੰ ਹੈ ਪ੍ਰਣਾਮ ਮੇਰੀ। ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ ਹਾਂ, ਦਸਾਂ ਗੁਰੂਆਂ ਨੂੰ ਹੈ ਪ੍ਰਣਾਮ ਮੇਰੀ। ਬਾਣੀ ਗੁਰੂ ਹੈ ਜਾਣਦਾ ਜੱਗ ਸਾਰਾ, ਬਾਣੀ ਜਿੰਦ ਹੈ ਬਾਣੀ ਹੈ ਜਾਨ ਮੇਰੀ। ਜਿੱਧਰ ਵੇਖਾਂ ਮਾਲਕਾ ਤੇਰਾ ਹੀ ਰੂਪ ਦਿਸਦਾ, ਤੇ ਤੈਥੋਂ ਬਿਨਾਂ ਕੀ ਦੱਸ ਪਹਿਚਾਣ ਮੇਰੀ। ਤੇਰੇ ਨਾਮ ਤੋਂ ਲੱਗਾ ਹਾਂ ਕਰਨ ਸ਼ੁਰੂ, ਦਿਓ ਆਗਿਆ ਚੱਲੇ ਜਵਾਨ ਮੇਰੀ। ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ, ਹੋਵੇ ਸਾਰਿਆਂ ਨੂੰ ਫਤਿਹ ਪ੍ਰਵਾਨ ਮੇਰੀ। ਸੋ ਫਤਿਹ ਪ੍ਰਵਾਨ ਕਰਨੀ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਮੇਰੇ ਵੱਲੋਂ ਨਿਰਮਲ ਲੰਘਣਾ। ਸੋ ਸਾਰਿਆਂ ਨੂੰ ਅੱਜ ਦੇ ਦਿਨ ਦੀ, ਅੱਜ ਟੂਰਨਾਮੈਂਟ ਦੇ ਅੱਜ ਦੇ ਦੂਸਰੇ ਦਿਨ ਦੀ ਮੁਬਾਰਕਬਾਦ ਹੈ। ਔਰ ਵੱਡਾ ਉਦਮ ਕੀਤਾ ਸਾਰੇ ਨਗਨ ਵਾਸੀਆਂ ਨੇ, ਬਾਬਾ ਸਿੱਧ ਲਕਸ਼ਮਣ ਜੀ ਉਹਨਾਂ ਦੀ ਯਾਦ ਦੇ ਵਿੱਚ ਅੱਜ 47ਵਾਂ ਸ਼ਾਨਦਾਰ ਕਬੱਡੀ ਦਾ ਮਹਾਕੁੰਭ ਆਪਾਂ ਦੇਖਣ ਜਾ ਰਹੇ। ਮੇਲੇ ਨੇ ਦੂਸਰੇ ਦਿਨ ਵਿੱਚ ਪ੍ਰਵੇਸ਼ ਕੀਤਾ ਹੈ। ਅੱਜ ਕਬੱਡੀ 70 ਕਿਲੋ ਵਰਗ ਤੇ ਕਬੱਡੀ 80 ਕਿਲੋ ਦੇ ਮੁਕਾਬਲੇ ਜਿਹੜੇ ਬਹੁਤ ਤਕੜੇ ਖੇਡੇ ਜਾਣੇ ਆ। ਹਾਂਜੀ, ਘੋਲੀਆ ਜਿੱਤ ਗਈ, ਘੋਲੀਆ ਕਲਾਂ ਜੇਤੂ ਬਾਈ ਜੀ, ਨੋਟ ਕਰ ਲਓ। ਚਲਦੇ ਮੈਚ ਚੋਂ ਘੋਲੀਆ ਕਲਾਂ ਦੀ ਟੀਮ ਜਿਹੜੀ ਆ ਉਹ ਜੇਤੂ ਰਹੀ ਆ। ਆਓ ਮਾੜੀ ਮੁਸਤਫਾ ਦੇ ਕੋਟ ਦਾ ਮੇਹਰ ਸਿੰਘ ਵਾਲੇ ਦੀ ਤੂੰ ਤੂੰ ਮੈਂ ਹੋਵੇਗੀ। ਦੋਨੇ ਪਿੰਡ ਗਵਾਂਢੀ ਪਿੰਡ ਤੇ ਐਨ ਪੂਰਾ ਟੌਪ ਦਾ ਮੈਚ ਖੇਡਿਆ ਜਾਵੇਗਾ। ਲਓ ਮਾੜੀ ਮੁਸਤਫਾ ਆਪਣੇ ਨਗਰ ਦੀ ਟੀਮ ਆ ਗਰਾਊਂਡ ਦੇ ਵਿੱਚ ਪਹੁੰਚ ਗਈ ਹੈ ਤੇ ਕੋਟਲਾ ਆਈ ਹੈ ਕਿ ਨਹੀਂ ਸਾਨੂੰ ਕੋਟਲੇ ਵਾਲੇ ਜ਼ਰੂਰ ਦੱਸਣ ਮੇਰੀ। ਤੇ ਥਰਾਜ ਦੀ ਟੀਮ ਆਈ ਹੈ ਤੇ ਰੌਂਦਾ ਦੱਸੇ ਬਾਬਾ ਮੁਰਾਦ ਸ਼ਾਹ ਕਲੱਬ ਰੋਡੇ ਤੇ ਮਾਣੂਕੇ ਪੱਤੋ ਹੀਰਾ ਸਿੰਘ ਤੇ ਰੋਡੇ ਠੱਟੀ ਭਾਈ ਤੇ ਰਾਜੇਣਾ ਚਿੜੀ ਫੁੱਲੇ ਵਾਲਾ ਤੇ ਚੀਤਾ ਬਾਂਦਰ ਡੋਡ ਦੀ ਟੀਮ ਬਾਈ ਦੇ ਵਿੱਚ। ਲਓ ਸਾਰੀਆਂ ਟੀਮਾਂ ਜਿਹੜੀਆਂ ਸਾਡੇ ਸਾਥੀ ਬੁਲਾਰੇ ਨੇ ਬਿੱਲੇ ਨੇ ਬੋਲਤੀਆਂ ਤੇ ਬੇਨਤੀ ਆ ਖਿਡਾਰੀਆਂ ਨੂੰ ਦਿੱਤੇ ਹੋਏ ਸਮੇਂ ਤੋਂ ਕੋਈ ਟੀਮ ਲੇਟ ਨਹੀਂ ਹੋਣੀ ਚਾਹੀਦੀ। ਕਲੀ ਪਾਉਣੀ ਆ ਜੀ, ਕਲੀ ਵਾਲੇ ਸੇਵਾਦਾਰ ਨੂੰ ਬੇਨਤੀ ਜੀ ਦੀ ਡਿਊਟੀ ਲੱਗੀ ਹੈ, ਉਹ ਆਪਣੀ ਡਿਊਟੀ ਨੂੰ ਸਾਂਭੂਗਾ ਤੇ ਕੋਟਲਾ ਮੇਹਰ ਸਿੰਘ ਵਾਲੀ ਟੀਮ ਨੂੰ ਬੇਨਤੀ ਜਲਦੀ ਗਰਾਊਂਡ ਪੁੱਜੇ। ਕੋਟਲਾ ਮੇਹਰ ਸਿੰਘ ਵਾਲੀ ਦੀ ਟੀਮ ਜਲਦੀ ਗਰਾਊਂਡ ਪਹੁੰਚੇ। ਬਹੁਤ ਸੋਹਣਾ ਚੱਲਦਾ ਆਪਾਂ ਤੱਕਾਂਗੇ ਮੁਕਾਬਲਾ, ਇੱਕ ਪਾਸੇ ਕੋਟਲਾ ਮੇਹਰ ਸਿੰਘ ਵਾਲਾ। ਜੇ ਕੋਈ ਅੰਗਾਂ ਪੈਰਾਂ ਦਾ ਸਿਆਣਾ ਤਾਂ ਉਹਨੂੰ ਬੇਨਤੀ ਸਾਡੇ ਦੇ ਕੇ ਸੰਪਰਕ ਕਰੇ ਸਾਡੇ ਨਾਲ। ਖਿਡਾਰੀ ਚੋਟ ਲੱਗੀ ਆ, ਇਹ ਰਾਊਂਡ ਆਪਾਂ 14:30 ਤੇ 15 ਪੁਆਇੰਟਾਂ ਦਾ ਹੀ ਰੱਖਣਾ ਹੈ। 14:30 ਤੇ 15 ਹੀ ਚੱਲਣਗੇ ਰਾਊਂਡ, 14:15 ਹੋਊਗਾ ਜੀ। ਠੀਕ ਹੈ ਹਾਂਜੀ। ਮਾੜੀ ਦੀ ਟੀਮ ਗਰਾਊਂਡ ਦੇ ਵਿੱਚ ਹੈ ਤੇ ਕੋਟਲਾ ਮੇਹਰ ਸਿੰਘ ਵਾਲਾ ਕਿਉਂ ਨਹੀਂ ਆ ਰਹੀ ਯਾਰ? ਕੋਟਲਾ ਮੇਹਰ ਸਿੰਘ ਵਾਲਾ, ਹੈਲੋ ਬਾਈ, ਦੱਸੇ ਹੁਣ ਦੱਸੋ ਕਿਵੇਂ, ਕਿੰਨਾ ਸਮਾਂ ਦਈਏ? ਸੋਨੇ ਇੱਕ ਬੰਦਾ ਦਾ ਯਾਰ ਡਾਕਟਰ ਕੋਲ ਜਾ ਰਿਹਾ, ਕਾਰਡ ਦੇ ਕੇ ਆਏ ਸੀ ਵੀ ਇੱਥੇ ਡਿਊਟੀ ਲਈ। ਕਾਲੇ ਤੂੰ ਜਾ ਕੇ ਆ ਯਾਰ ਡਾਕਟਰ ਕੋਲ, ਹੱਡੀ ਵਾਲੇ ਕੋਲੇ, ਉਹਦੇ ਕੋਲੇ ਜਾ ਕੇ ਆਓ ਦੁਕਾਨ ਤੇ। ਸੋ ਪਹਿਲਾਂ ਵੀ ਉਧਰ ਸਾਡੀ ਬੇਨਤੀ ਹੈ ਵੀ ਜਿਹੜੇ ਸੱਜਣਾ ਨੇ ਸਾਨੂੰ 1100, 2100, 3100, 5100 ਜਿੰਨੇ ਵੀ ਇਦੋਂ ਉੱਤੇ ਸਾਨੂੰ ਮੈਗ ਸਦਾ ਦਿੱਤੀ ਹੈ ਤੇ ਉਹਨਾਂ ਕੋਲੇ ਪਾਸ ਵੀ ਅਸੀਂ ਘਰੋ ਘਰੀ ਪਹੁੰਚਾਏ ਨੇ ਤੇ ਉਹਨਾਂ ਨੂੰ ਬੇਨਤੀ ਹੈ ਵੀ ਕੁਰਸੀਆਂ ਤੇ ਆ ਕੇ ਵਿਰਾਜਮਾਨ ਹੋ ਜਾਣ। ਸਾਡੀ ਬੇਨਤੀ ਹੈ ਪ੍ਰਬੰਧਕ ਕਮੇਟੀ ਦੇ ਵੱਲੋਂ ਜਿੰਨੇ ਵੀ ਸੱਜਣਾ ਨੇ ਸਾਨੂੰ ਸਹਾਇਤਾ ਦਿੱਤੀ, ਬਹੁਤ ਬਹੁਤ ਧੰਨਵਾਦ ਹੈ। ਬਾਬੇ ਸਿੱਧ ਲਕਸ਼ਮਣ ਦਾਸ ਦੀ ਧਰਤੀ ਹੈ, ਦੁਨੀਆਂ ਗੱਲਾਂ ਕਰਦੀ ਆਈ ਵਰੇ ਦੀ ਤਰ੍ਹਾਂ। ਸਾਲ 47ਵਾਂ ਸ਼ਾਨਦਾਰ ਖੇਡ ਮੇਲਾ ਤੇ ਕੋਟਲੇ ਦੀ ਟੀਮ ਬਾਈ ਜੱਸੇ ਨਹੀਂ ਆ ਰਹੀ, ਕਿਵੇਂ ਕਰ ਗਈ ਹੁਣ ਦੱਸੋ? ਕੋਟਲਾ ਮੇਹਰ ਸਿੰਘ ਵਾਲੀ ਟੀਮ ਦੇ ਖਿਡਾਰੀ ਜਾ ਕੇ ਸਾਨੂੰ ਦੱਸਣਾ। ਨਰਮਾ 2 ਮਿੰਟ ਲਾ ਲਓ ਬਸ, ਘੜੀ ਤੇ 2 ਮਿੰਟ ਦੀ ਕਾਲ ਆ, ਉਦੋਂ ਬਾਅਦ ਸਤਿ ਸ੍ਰੀ ਅਕਾਲ। ਥਰਾਜ ਤੇ ਰੌਂਦਾ ਵੀਰੇ ਦੋਨੇ ਆਈਆਂ, ਥਰਾਜ ਤੇ ਰੌਂਦਾ ਦੋਨੇ ਟੀਮਾਂ ਆਈਆਂ ਤੇ ਰੇਡਰ ਆਪੋ ਆਪਣੇ ਇੱਥੇ ਚੈੱਕ ਕਰ ਲਓ, ਇਹਨਾਂ ਦਾ ਮੈਚ ਸ਼ੁਰੂ ਕਰ ਦਿਓ ਫਿਰ। ਲਓ ਜੀ ਬੇਨਤੀ ਆ, ਕਾਫੀ ਲੰਮੇ ਸਮੇਂ ਤੋਂ ਹਾਕਾ ਮਾਰਦੇ, ਮਜਬੂਰੀ ਸਾਡੀ ਆ ਕਿਉਂਕਿ 70 ਕਿਲੋ ਦੇ ਮੈਚ ਵੀ ਕਰਾਉਣੇ ਆ ਤੇ 80 ਦੇ ਮੈਚ ਵੀ ਕਰਾਉਣੇ ਆ, ਇਸ ਕਰਕੇ ਅਸੀਂ ਕੋਟਲਾ ਮੇਹਰ ਸਿੰਘ ਵਾਲੀ ਨੂੰ ਸਮਾਂ ਨਹੀਂ ਦੇ ਸਕਦੇ ਤੇ ਸਕਰੈਚ ਕਰਨ ਲਈ ਮਜਬੂਰ ਆ, ਕਾਫੀ ਲੰਮੇ ਸਮੇਂ ਤੋਂ ਹਾਕਾ ਮਾਰਦੇ ਆ। 1 ਮਿੰਟ ਦੀ ਕਾਲ ਆ, ਉਦੋਂ ਬਾਅਦ ਸਤਿ ਸ੍ਰੀ ਅਕਾਲ ਆ, ਸਮਾਂ ਘੱਟ ਤੇ ਉਡੀਕ ਨਹੀਂ ਕੀਤੀ ਜਾਣੀਗੀ। ਸੋ ਟੀਮਾਂ ਨੂੰ ਮੇਰੀ ਬੇਨਤੀ, ਦਿੱਤੇ ਹੋਏ ਸਮੇਂ ਤੋਂ ਟੀਮਾਂ ਲੇਟ ਨਾ ਹੋਣ ਕਿਉਂਕਿ ਕਾਫੀ ਸਮਾਂ ਪਹਿਲਾਂ ਬੀਤ ਚੁੱਕਾ ਤੇ ਵਾਰ ਵਾਰ ਬੇਨਤੀਆਂ ਕਰਦੇ ਸੀ। ਖਿਡਾਰੀ ਵੀ ਇਸ ਬੇਨਤੀ ਨੂੰ ਧਿਆਨ ਚ ਰੱਖ ਕੇ ਜਲਦੀ ਗਰਾਊਂਡ ਚ ਆਉਣ।
ਤੇ ਕੋਟਲਾ ਮੇਰ ਸਿੰਘ ਵਾਲੀ ਦੀ ਟੀਮ ਨੂੰ ਅੱਧੇ ਮਿੰਟ ਦੀ ਕਾਲ ਬਾਕੀ ਰਹਿ ਗਈ ਹੈ ਜੀ ਤੇ ਜਿਹੜਾ ਰੌਂਤੇ ਦਾ ਤੇ ਥਰਾਜ ਦਾ ਮੁਕਾਬਲਾ ਸ਼ੁਰੂ ਕਰ ਦਿਓ ਜੀ ਵੀਰੇ ਦੱਸੇ ਕੋਟਲੇ ਦੀ ਟੀਮ ਆਈ ਹੈ ਆ ਗਈ ਗਰਾਊਂਡ ਤੇ ਜੀ ਨਹੀਂ ਆਈ ਬਾਈ ਕੁਲਵਿੰਦਰ ਠੀਕ ਹੈਲੋ ਕੋਈ ਨਹੀਂ ਵੇਟ ਕਰ ਲਓ ਯਾਰ ਆਹ ਮੈਚ ਕਰਾਓ ਜੇ ਆਉਂਦੇ ਤਾਂ ਠੀਕ ਹੈ ਤੁਸੀਂ ਬਹਿ ਜਾਓ ਜੀ ਪਾਸੇ ਮਾੜੀ ਵਾਲੇ ਬੈਠ ਜਾਓ ਪਿੰਡ ਦਾ ਮੈਚ ਆ ਕਈ ਵਾਰੀ ਐਵੇਂ ਅਗਲਾ ਕਹਿੰਦਾ ਮੁੜ ਕੇ ਗਿਲਾ ਸ਼ਿਕਵਾ ਹੁੰਦਾ ਵੀ ਸਾਨੂੰ ਡੀਕਿਆ ਨਹੀਂ ਗਵਾਂਢੀ ਬੰਦੇ ਆ ਵੈਸੇ ਸਮਾਂ ਪਹਿਲਾਂ ਹੀ ਬੀਤ ਚੁੱਕਾ ਹੈ ਬੇਨਤੀ ਆ ਵੀ ਟੀਮਾਂ ਸਮੇਂ ਸਿਰ ਜਲਦੀ ਗਰਾਊਂਡ ਪਹੁੰਚਣ ਕੋਟਲਾ ਅਮਿਤ ਸਿੰਘ ਵਾਲਾ ਤੇ ਮੇਰੀ ਬੇਨਤੀ ਤੁਸੀਂ ਇਹ ਮੈਚ ਸ਼ੁਰੂ ਕਰ ਦਿਓ ਰੌਂਤੇ ਤੇ ਥਰਾਜ ਦਾ ਜੀ ਰੌਂਤਾ ਤੇ ਥਰਾਜ ਦੀਆਂ ਟੀਮਾਂ ਭਾਈ ਜੀ ਚਾਰ ਮੈਚ ਹੋ ਗਏ ਇਹਨਾਂ ਨੂੰ ਖੜਿਆਂ ਨੂੰ ਜੱਸੇ ਹੈਲੋ ਜਾਦੂ ਕੋਈ ਨਹੀਂ ਦੋ ਚਾਰ ਮਿੰਟ ਦੇ ਦਿਓ ਯਾਰ ਅੱਧੇ ਮਿੰਟ ਦਾ ਆਪਾਂ ਅੱਧੇ ਮੈਚ ਦਾ ਸਮਾਂ ਦੇ ਦਿੰਦੇ ਅੱਧੇ ਮੈਚ ਦਾ ਬਿੱਲੀ ਇੱਕੋ ਮਿੰਟ ਚੱਲਦੇ ਮੈਚ ਵਿੱਚ ਆ ਕੇ ਤਾਂ ਠੀਕ ਆ ਨਹੀਂ ਬਸ ਫਿਰ ਜੇਤੂ ਕਰਾਰ ਦੇ ਦਾਂਗੇ ਜੇ ਚੱਲਦੇ ਮੈਚ ਟੀਮ ਪਹੁੰਚ ਗਈ ਤਾਂ ਮੈਚ ਖੇਡ ਸਕਦੀ ਹੈ ਤੇ ਆਪਣੇ ਆਪ ਨੂੰ ਸਕਰੈਚ ਸਮਝੂਗੀ ਕੋਟਲਾ ਮੇਰ ਸਿੰਘ ਵਾਲੀ ਟੀਮ ਨੂੰ ਮੇਰੀ ਬੇਨਤੀ ਹੈ ਜੇ ਚੱਲਦੇ ਮੁਕਾਬਲੇ ਟੀਮ ਗਰਾਊਂਡ 'ਚ ਪਹੁੰਚ ਗਈ ਤਾਂ ਮੈਚ ਖੇਡੂਗੀ ਚਾਹੇ ਗਰਾਊਂਡ 'ਚ ਆਉਣ ਦੀ ਲੋੜ ਨਹੀਂ ਆਪਣੇ ਆਪ ਨੂੰ ਉਹ ਸਕਰੈਚ ਸਮਝੂਗੀ ਨੋਟ ਕਰ ਲੈ ਇੱਕ ਮੈਚ ਦਾ ਹੋਰ ਸਮਾਂ ਦਿੱਤਾ ਸੀ ਉਸ ਤੋਂ ਅਗਲੀ ਟੀਮ ਬਣਾਉਣ ਮੈਂ ਰੋਡੇ ਬਾਬਾ ਵਿਰਾਜ ਸ਼ਾਹ ਤੇ ਮਾਨੂਕੇ ਹਾਂਜੀ ਅਗਲੀਆਂ ਟੀਮਾਂ ਤਿਆਰ ਹੋ ਕੇ ਜਲਦੀ ਆਉਣਗੀਆਂ ਬਾਬਾ ਮਰਾਜ ਸ਼ਾਹ ਕਬੱਡੀ ਕਲੱਬ ਰੋਡੇ ਤੇ ਮਾਣੂ ਕੇ ਗੱਲ ਟੀਮਾਂ ਤਿਆਰ ਹੋ ਕੇ ਜਲਦੀ ਆਉਣਗੀਆਂ ਨਾਲ ਹੀ ਮੇਰੀ ਬੇਨਤੀ ਪੱਤੋ ਦਦਾਰ ਸਿੰਘ ਵਾਲਾ ਤੇ ਰੋਡਿਆਂ ਦੀਆਂ ਟੀਮਾਂ ਵੀ ਤਿਆਰ ਰਹਿਣਗੀਆਂ ਠੱਠੀ ਭਾਈ ਤੇ ਰਾਜੇ ਨਾਲ ਝਿੜੀ ਦਾ ਮੈਚ ਹੋਣਾ ਠੀਕ ਹੈ ਜੀ ਪੱਤੋ ਹੀਰਾ ਸਿੰਘ ਤੇ ਰੋਡੇ ਠੱਠੀ ਭਾਈ ਤੇ ਰਾਜੇ ਨਾਲ ਝਿੜੀ ਫੂਲੇ ਵਾਲਾ ਤੇ ਚੀਦਾ ਵੰਦਰ ਡੋਰ ਦੀ ਟੀਮ ਨੂੰ ਬਾਈ ਮਿਲੀ ਹੋਈ ਹੈ ਗੱਬਰ ਸਾਊਂਡ ਦਾ ਬਹੁਤ ਧੰਨਵਾਦ ਆ ਸੋ ਬੇਨਤੀ ਬਾਬਾ ਜੀ ਥੋੜ੍ਹਾ ਜਿਹਾ ਬੇਸ ਦੇ ਦਿਓ ਇੱਕੋ ਭਾਂ ਘਟਾ ਦਿਓ ਬਹੁਤ ਵਧੀਆ ਆਵਾਜ਼ ਆ ਉੱਥੇ ਅੱਜ ਦੇ ਇਸ ਟੂਰਨਾਮੈਂਟ ਨੂੰ ਸਾਰੀ ਦੁਨੀਆ ਭਰ ਦੇ ਵਿੱਚ ਲਾਈਵ ਦਿਖਾ ਜਾ ਰਿਹਾ ਹੈ ਤੁਸੀਂ ਆਪੋ ਆਪਣੇ ਰਿਸ਼ਤੇਦਾਰ ਦੋਸਤ ਮਿੱਤਰਾਂ ਨੂੰ ਭੈਣਾਂ ਭਰਾਵਾਂ ਨੂੰ ਵਿਦੇਸ਼ਾਂ 'ਚ ਬੈਠਿਆਂ ਨੂੰ ਫੋਨ ਕਰਕੇ ਦੱਸ ਸਕਦੇ ਹਾਂ ਵੀ ਅੱਜ ਮਾੜੀ ਦਾ ਮੇਲਾ ਸਾਰੀ ਦੁਨੀਆ ਦੇ ਵਿੱਚ ਇੰਟਰਨੈਟ ਦੇ ਜ਼ਰੀਏ kabaddi365.com ਦੇ ਨਾਲ ਜੁੜ ਕੇ ਤੁਸੀਂ ਅੱਜ ਦਾ ਇਹ ਟੂਰਨਾਮੈਂਟ ਦੇਖ ਸਕਦੇ ਹੈ ਆਪੋ ਆਪਣੇ ਰਿਸ਼ਤੇਦਾਰ ਦੋਸਤ ਮਿੱਤਰਾਂ ਨੂੰ ਔਰ ਵਰਲਡ ਦੇ ਕਿਸੇ ਵੀ ਕੋਨੇ 'ਚ ਬੈਠਾ ਹੈ ਚਾਹੇ ਕੋਈ ਕੈਨੇਡਾ ਚਾਹੇ ਅਮਰੀਕਾ ਚਾਹੇ ਇੰਗਲੈਂਡ ਆ ਔਰ ਕਿਸੇ ਵੀ ਕੋਨੇ 'ਚ ਬੈਠਾ ਪੰਜਾਬੀ ਭਰਾ ਸਾਡਾ ਇਸ ਕਬੱਡੀ ਨੂੰ ਦਿਸਦਾ ਹੈ ਲਓ ਥਰਾਜ ਦੀ ਟੀਮ ਜਿਹੜੀ ਹੈ ਸਟੇਜ ਵਾਲੇ ਪਾਸੇ ਹਾਂਜੀ ਮਾੜੀ ਵਾਲੇ ਬਹਿ ਜਾਓ ਭਾਈ ਯਾਰ ਬਾੜ ਕਿਲੋ ਵਾਲੇ ਬੈਠੋ ਮਾੜੀ ਵਾਲੇ ਤੁਸੀਂ ਜਾ ਕੇ ਬਾੜ ਦੇ ਇਹਨਾਂ ਨੂੰ ਥਰਾਜ ਦੀ ਟੀਮ ਜਿਹੜੀ ਆ ਇਹ ਟੀਮ ਮੈਂ ਸਾਹਮਣੇ ਦੇਖ ਰਿਹਾ ਆਪਣੇ ਸਟੇਜ ਵਾਲੇ ਪਾਸੇ ਹੈ ਤੇ ਰੌਂਤੇ ਦੀ ਟੀਮ ਸਾਹਮਣੇ ਵੇਖਦਾ ਵੀ ਇਸ ਵਕਤ ਸੜਕ ਵਾਲੇ ਪਾਸੇ ਹੈ ਆਓ ਸਾਹਮਣੇ ਰੌਂਤੇ ਵਾਲੇ ਮੁੰਡੇ ਨੇ ਪਹਿਲੀ ਕਬੱਡੀ ਪਾ ਕੇ ਔਰ ਜੱਫਾ ਲਾ ਕੇ ਬੱਲੇ ਬੱਲੇ ਕਰਵਾਈ ਹੈ ਥਰਾਜ ਵਾਲੇ ਸਵਰਨੇ ਨੇ ਕਬੱਡੀ ਪਾਈ ਸੀ ਅਗਲੀ ਕਬੱਡੀ ਮਨਪ੍ਰੀਤ ਸਿੰਘ ਰੌਂਤਾ ਪਿੰਡ ਇਸ ਮੁੰਡੇ ਨੇ ਬੜਾ ਮਸ਼ਹੂਰ ਕੀਤਾ ਹੈ 35 ਕਿਲੋ ਵਰਗ ਤੋਂ 36 ਹੁਣਾਂ ਨੇ ਗੋਰੀ ਹੁਣਾਂ ਨੇ ਕਬੱਡੀ ਸ਼ੁਰੂ ਕੀਤੀ ਤੇ ਕਬੱਡੀ ਬਾਅਦ ਕੁਲ ਦੇ ਸਿਰੇ ਦੇ ਖਿਡਾਰੀ ਬਣੇ ਹੋਏ ਆ ਲਓ ਅਗਲੀ ਕਬੱਡੀ ਮਨਪ੍ਰੀਤ ਸਿੰਘ ਰੌਂਤੇ ਵਾਲਾ ਪਾਉਣ ਦੇ ਲਈ ਵਧ ਹੋਇਆ ਅੱਗੇ ਤੇ ਗੱਲ ਮੈਂ ਮੇਰੀਆਂ ਮੁੰਡਾ ਕਰੇਗਾ ਇਸ ਮੁੰਡੇ ਬਾਰੇ ਨੇਧਰਲੇ ਪਾਸੇ ਕਬੱਡੀ ਪਾਉਣ ਲਈ ਵੇਖਾਂਗੇ ਮਨਪ੍ਰੀਤ ਰੌਂਤੇ ਵਾਲਾ ਡਾਲੇ ਵਾਲਾ ਵੀ ਕਹਿੰਦੇ ਕੱਲ ਨੂੰ ਪੁੱਜੇਗਾ ਤੇ ਦੁਨੀਆ ਦਾ ਕਹਿੰਦੇ ਉਹ ਵੀ ਸਟਾਰ ਜਾਫੇ ਤੇ ਆਹ ਵੇਖਾਂਗੇ ਮਨਪ੍ਰੀਤ ਆਪਦੀ ਟੀਮ ਲਈ ਨੰਬਰ ਦਾ ਵਾਧਾ ਕਰਦਾ ਇਧਰਲੇ ਪਾਸੇ ਕਬੱਡੀ ਪਾਉਣ ਲਈ ਵੇਖਾਂਗੇ ਧਾਵੀ ਥਰਾਜ ਵਾਲਾ ਮੈਦਾਨ ਦੇ ਵਿੱਚ ਵਾਧਾ ਹੈ ਭਗਤੇ ਭਾਈ ਦਾ ਏਰੀਆ ਉਧਰਲੇ ਪਾਸੇ ਵੇਖਾਂਗੇ ਵੀ ਚਾਰਾਂ ਜਾਫੀਆਂ ਦੇ ਵਿੱਚ ਲਓ ਰੌਂਤੇ ਵਾਲੇ ਨੂੰ ਕੀਤਾ ਟੱਚ ਉਧਰਲੇ ਪਾਸੇ ਜਾਫੀ ਵੇਖਾਂਗੇ ਮੈਦਾਨ ਦੇ ਵਿੱਚ ਭਰੀਆਂ ਬਗਲਾਂ ਲੋ ਲੱਗਦਾ ਪਿਆ ਜ਼ੋਰ ਲਾਗੇ ਤਕੜਾ ਜਾਫਾ ਤੇ ਆਪਦੀ ਟੀਮ ਲਈ ਨੰਬਰ ਦਾ ਵਾਧਾ ਕਰਦਾ ਜਾਦੂ ਅਸੋ ਅੱਗੇ ਦੇ ਬਾਈ ਕਿਹੜਾ ਬੈਠਾ ਦੇਖੀ ਲਓ ਮੈਦਾਨ ਦੇ ਵਿੱਚ ਵੇਖਾਂਗੇ ਕਬੱਡੀ ਪਾਉਣ ਲਈ ਬੱਬੂ ਰੌਂਤੇ ਪਿੰਡਾ ਸਰਬਜੀਤ ਪੜਾਣੇ ਵਾਲੇ ਨੂੰ ਕਹਿੰਦੇ ਦੁਨੀਆ ਜਾਣਦੀ ਆ ਬੱਬੂ ਪੜਾਣੇ ਵਾਲਾ ਤੇ ਮੁੱਦਗੀ ਵਾਲਾ ਵੀ ਕਹਿੰਦੇ ਚਰਚਾ ਦੇ ਵਿੱਚ ਹੈ ਤੇ ਆਹ ਪਲੇਅਰ ਵੀ ਕਹਿੰਦੇ ਬਦਨੀ ਭਾਰ ਦਾ ਚਰਚਾ ਦੇ ਵਿੱਚ ਹੈ ਲਓ ਬੱਬੂ ਰੌਂਤੇ ਵਾਲਾ ਆਪਦੀ ਟੀਮ ਲਈ ਨੰਬਰ ਦਾ ਵਾਧਾ ਕਰ ਗਿਆ ਕਬੱਡੀ ਸਵਰਨੇ ਦੀ ਤੇ ਮੈਚ ਤੇ ਲੰਘੇੜੀਆਂ ਨਿਰਮਲ ਲਓ ਸਵਰਨਾ ਵੈਲੀ ਕਹਿੰਦੇ ਚੂਰ ਚੱਕਿਆ ਬੜਾ ਮਸ਼ਹੂਰ ਹੋਇਆ ਸੀਗਾ ਇੱਕ ਸਵਰਨਾ ਬਾਰੇ ਵਾਲੀ ਆ ਲਓ ਆਓ ਸਵਰਨਾ ਵੇਖਦੇ ਵੀ ਥਰਾਜ ਪਿੰਡ ਵਾਲਾ ਸੰਦੀਪ ਸਿੰਘ ਸਿੱਧੂ ਦਾ ਪਿੰਡੂ ਆ ਇੰਗਲੈਂਡ ਦੇ ਵਿੱਚ ਬੈਠਾ ਸਾਡਾ ਯਾਰ ਸੰਦੀਪ ਸਿੱਧੂ ਥਰਾਜ ਵਾਲਾ ਉਹਦਾ ਪਿੰਡੂ ਤੇ ਸਵਰਨਾ ਵੇਖਦੇ ਵੀ ਜੱਫਾ ਖਾ ਬੈਠਾ ਹੈ ਅਗਲੀ ਕਬੱਡੀ ਮਨਪ੍ਰੀਤ ਸਿੰਘ ਰੌਂਤੇ ਵਾਲਾ ਕਬੱਡੀ ਦੇ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਲਓ ਰੌਂਤੇ ਵਾਲੇ ਮਨਪ੍ਰੀਤ ਦੀ ਪਾਈ ਹੋਈ ਕਬੱਡੀ ਹੈ ਮੁੰਡੇ ਦਾ ਗੁੰਦਿਆ ਪਿਆ ਸ਼ਰੀਫ ਵੀ ਖਾਧੀਆਂ ਖੁਰਾਕਾਂ ਲਾਈਆਂ ਮਿਹਨਤਾਂ ਨੇ ਬੜੀਆਂ ਤਾਂਹੀਓ ਤਾਂ ਸਮਾਨਾਂ ਵਿੱਚ ਗੁੱਡੀਆਂ ਨੇ ਚੜੀਆਂ ਪਹਿਲਾਂ ਕੋਚਾਂ ਦੀਆਂ ਮਾਰਾਂ ਪੈਣ ਸਹਿਣੀਆਂ ਫਿਰ ਹੀ ਮੈਦਾਨਾਂ ਵਿੱਚ ਕੌਮਲਾ ਕਬੱਡੀਆਂ ਪੈਣੀਆਂ ਖਿਡਾਰੀ ਵੀ ਨੋਟ ਕਰ ਲੈਣ ਸਾਰੇ ਵੀ ਜਿਹੜੇ ਖਿਡਾਰੀ ਦੇ ਸਾਨੂੰ ਸ਼ੱਕ ਪੈਂਦੀ ਵੀ ਚਕਨਾਈ ਵਾਲੀ ਚੀਜ਼ ਲੱਗੀ ਹੈ ਇਧਰੋਂ ਸੇਬਿਆਂ ਵਾਲੀ ਬੋਰੀ ਜਿਹੜੀ ਲਿਆ ਕੇ ਰੱਖ ਲਈ ਕੋਲੇ
ਤੇ ਕਹਿੰਦੇ ਨਾਲ ਆ ਭਾਦਰ ਕਹਿੰਦਾ ਮਾੜੀ ਮੋਟ ਲੋੜ ਪਈ ਮਿੱਟੀ ਵੀ ਮੜ ਲਾਂਗੇ ਨਾ ਪਾ ਲਾਂਗੇ ਉੱਤੇ ਗੁਰੂ ਜੀ ਕਲੀ ਪਾ ਲਾਂਗੇ ਪੂਰੀ ਤਸੱਲੀ ਕਰਨੀ ਹੈ ਬੇਨਤੀ ਜੇ ਨਾ ਲਾ ਕੇ ਆਉਂ ਤਾਂ ਸਾਨੂੰ ਇਹ ਲੋੜ ਨਾ ਪਵੇ ਪਰ ਗਰਾਊਂਡ ਦੇ ਵਿੱਚ ਕਿਸੇ ਖਿਡਾਰੀ ਨੇ ਇੱਕ ਦੂਜੇ ਦੇ ਮਿੱਟੀ ਨਹੀਂ ਮਲਣੀ ਗੀ ਇੱਥੇ ਸਾਡੇ ਕਮੇਟੀ ਵਾਲੇ ਚੈੱਕ ਕਰਕੇ ਆਓ ਦੇਖਦੇ ਵੀ ਮੰਡੀ ਕਰਨ ਦੇ ਕੰਡੇ ਨੂੰ ਤੋਲੀ ਖੜਾ ਮੁੰਡਾ ਮਾਰੋ ਤਾੜੀ ਇਸ ਮੁੰਡੇ ਦੇ ਨਾਂ ਤੇ ਬੱਲੇ ਬੱਲੇ ਕਰਵਾਤੀ ਹੈ ਔਰ ਛੱਤੀ ਨੇ ਛੱਤੀ ਵੱਢ ਖਾਣਾ ਹੈ ਔਰ ਜਿਵੇਂ ਕਹਿੰਦੇ ਵੀ ਜੱਦ ਕਹਿੰਦੇ ਵੀ ਸੇਕ ਵੱਢ ਖਾਣਾ ਸਰਾਵਾਂ ਵਾਲਾ ਮਸ਼ਹੂਰ ਹੈ ਛੱਤੀ ਵੀ ਵਜਨੀ ਕਬੱਡੀ ਦਾ ਪੂਰਾ ਸਟਾਰ ਹੈ ਆਓ ਦੇਖਦੇ ਵੀ ਜਫਾ ਲਾ ਕੇ ਬੱਲੇ ਬੱਲੇ ਮੰਡੀ ਕਰਨ ਦੇ ਕੰਡੇ ਨੂੰ ਮੋਢੇ ਤੇ ਤੋਲਿਆ ਹੋਇਆ ਹੈ ਵੀ ਚੱਕ ਲਾ ਭਾਈ ਜੀ ਮੁੰਡਾ ਤੇਰੇ ਵੱਲ ਝਾਕਦਾ ਤਾਏ ਕੋਲੇ ਜਾਣਾ ਪੱਪੂ ਵਾਰ ਵਾਰ ਆਖਦਾ ਮੁੰਡੇ ਨੇ ਗੋਦੀ ਚੱਕਿਆ ਏ ਅਗਲੀ ਕਬੱਡੀ ਬੱਬੂ ਰੌਂਦੇ ਵਾਲਾ ਪਾਉਣ ਦੇ ਲਈ ਵਜਿਆ ਹੋਇਆ ਦੂਸਰੇ ਪਾਸੇ ਵੀ ਆਓ ਦੇਖਦੇ ਵੀ ਅਸਤ ਟਰਾਈ ਕਰਦਾ ਗੱਭਰੂ ਆਏ ਸ਼ਾਨਦਾਰ ਮੁਕਾਬਲਾ ਰੌਂਦੇ ਵਾਲਾ ਪਰ ਅੰਕ ਬੱਬੂ ਰੌਂਦੇ ਵਾਲਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਸਾਡੀ ਬੇਨਤੀ ਹੈ ਵੀਰੇ ਕੋਟਲਾ ਮੇਹਰ ਸਿੰਘ ਵਾਲੇ ਦੀ ਟੀਮ ਨੂੰ ਸਿਰਫ ਚੱਲਦੇ ਮੈਚ ਦਾ ਸਮਾਂ ਤੇ ਜਲਦੀ ਆਵੇ ਤੇ ਇਸ ਤੋਂ ਬਾਅਦ ਬਾਬਾ ਮੁਰਾਦ ਸ਼ਾਹ ਕਲੱਬ ਰੋਡੇ ਤੇ ਮਾਣੂ ਕਹਿੰਦੇ ਟੀਮਾਂ ਵੀਰੇ ਆ ਜਾਣਾ ਪੱਤੋ ਹੀਰਾ ਸਿੰਘ ਤੇ ਰੋਡੇ ਠੱਠੀ ਭਾਈ ਤੇ ਰਾਜਿਆਂ ਨਾਲ ਝਿੜੀ ਫੁੱਲੇ ਵਾਲਾ ਤੇ ਚੀਦੇ ਦੀਆਂ ਟੀਮਾਂ ਨੂੰ ਬੇਨਤੀ ਆ ਇਧਰਲੇ ਪਾਸੇ ਕਬੱਡੀ ਸਵਰਨੇ ਦੀ ਹੈ ਤੇ ਉਧਰਲੇ ਪਾਸੇ ਜਾਫੀ ਮੈਦਾਨ ਦੇ ਵਿੱਚ ਸੱਤੀ ਰੌਂਦੇ ਵਾਲਾ ਤੇ ਦੜਵੇ ਵਾਲੇ ਨੂੰ ਕਹਿੰਦੇ ਦੁਰਗਾ ਜਾਣਦੀ ਹੈ ਉਹ ਵੀ ਦੁਨੀਆਂ ਦਾ ਕਹਿੰਦੇ ਸਟਾਰ ਜਾਫੀ ਹੈ ਆ ਵਜਨੀ ਭਾਰਤ ਦਾ ਸਟਾਰ ਜਾਫੀ ਹੈ ਉਹ ਸੱਤੀ ਦੀ ਟਰਾਈ ਤੇ ਨੰਬਰ ਜਿਹੜਾ ਸਵਰਨ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਕਬੱਡੀ ਪਾਉਣ ਲਈ ਵੇਖਾਂਗੇ ਮਨਪ੍ਰੀਤ ਰੌਂਦੇ ਵਾਲਾ ਮੈਦਾਨ ਦੇ ਵਿੱਚ ਵੱਧ ਹੈ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਡਾਲੇ ਵਾਲੇ ਨੂੰ ਦੁਨੀਆਂ ਜਾਣਦੀ ਹੈ ਤੇ ਉੱਧਰ ਇੱਕ ਨੀਲੇ ਫੋੜ ਦਾ ਜੇਤੂ ਮਨਪ੍ਰੀਤ ਨੱਟੂ ਸੈਦੋ ਵਾਲਾ ਕੈਨੇਡਾ ਦੇ ਵਿੱਚ ਜਾ ਵਸਿਆ ਤੇ ਆਹ ਵੇਖਾਂਗੇ ਮਨਪ੍ਰੀਤ ਰੌਂਦੇ ਵਾਲੇ ਦੀ ਕਬੱਡੀ ਤੇ ਕੀਤਾ ਟੱਚ ਹੈਲੋ ਟੀਮ ਨੇ ਨੰਬਰ ਦਾ ਵਾਅਦਾ ਕਰ ਗਿਆ ਜਾਂਟੂ ਨੰਬਰਦਾਰ ਸਾਹਿਬ ਨੂੰ ਮਿਲੀ ਮੜਾ ਯਾਰ ਲਓ ਅਗਲੀਆਂ ਟੀਮਾਂ ਨੂੰ ਬੇਨਤੀ ਟੀਮਾਂ ਤਿਆਰ ਹੋ ਕੇ ਜਲਦੀ ਗਰਾਊਂਡ ਜਾਣਗੀਆਂ ਮਾਣੂ ਕੇ ਗੱਲ ਤੇ ਰੋਡਾਂ ਦੀਆਂ ਟੀਮਾਂ ਰੋਡੇ ਤੇ ਮਾਣੂ ਕੇ ਗੱਲ ਅਗਲੀ ਕਬੱਡੀ ਵੇਖਦਾ ਵੀ ਗੋਰੀ ਪਾਉਣ ਦੇ ਲਈ ਵਧਾ ਹੋਇਆ ਥਰਾਜ ਵਾਲਾ ਗੱਭਰੂ ਗੋਰੀ ਦੀ ਪਾਈ ਹੋਈ ਕਬੱਡੀ ਹੈ ਪਰ ਦੂਸਰੇ ਪਾਸੇ ਵੇਖਦਾ ਵੀ ਰੌਂਤੇ ਵਾਲਾ ਮੁੰਡਾ ਵੀ ਕਮਾਲ ਕਰਦਾ ਤੇ ਮਾਰ ਮਾਰ ਧੌਲਾਂ ਗਿੱਚੀ ਲਾਲ ਕਰਦਾ ਔਰ ਰੌਂਤੇ ਵਾਲਾ ਗੱਭਰੂ ਕਮਾਲ ਕਰਦਾ ਕਮਾਲ ਦਾ ਜਫਾ ਲੱਗਿਆ ਹੋਇਆ ਦੋਨਾਂ ਖਿਡਾਰੀਆਂ ਵਿੱਚ ਪੂਰਾ ਜ਼ੋਰ ਲੱਗਿਆ ਹੈ ਔਰ ਆਪਾਂ ਸਾਰੀ ਟੂਰਨਾਮੈਂਟ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਸ ਟੂਰਨਾਮੈਂਟ ਕਮੇਟੀ ਦੇ ਸਰਪ੍ਰਸਤ ਔਰ ਸਰਦਾਰ ਰੂਪ ਸਿੰਘ ਜੀ ਧਾਲੀਵਾਲ USA ਵਾਲੇ ਜਿਨ੍ਹਾਂ ਨੇ ਵੱਡੇ ਯੋਗਦਾਨ ਪਹੁੰਚਦੇ ਕੀਤੇ ਹੈ ਔਰ ਬੂਟਾ ਸਿੰਘ ਜੀ ਪ੍ਰਧਾਨ ਨਾਲ ਸੱਡਾਵਾਰ ਬਾਈ ਜਸਵੰਤ ਸਿੰਘ ਜੀ ਜੱਸਾ ਕੈਸ਼ੀਅਰ ਕਾਲਾ ਜਟਾਣਾ ਪ੍ਰਗਟ ਸਿੰਘ ਜਸਵੀਰ ਸਿੰਘ ਜੀ ਜੱਟ ਗਿਆਨ ਸਿੰਘ ਜੀ ਸੰਘਾ ਔਰ ਕੇਵਲ ਮੱਲੀ ਜੀ ਅਵਤਾਰ ਸਿੰਘ ਤਾਰੂ ਤੇ ਇਕਬਾਲ ਧਾਲੀਵਾਲ ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਜੀ ਸੋਨੀ ਧਾਲੀਵਾਲ ਇਹ ਸਾਡੇ ਸਾਰੇ ਕਮੇਟੀ ਮੈਂਬਰ ਆ ਆਪਾਂ ਸਮੇਂ ਸਿਰ ਸਾਰਿਆਂ ਦਾ ਜ਼ਿਕਰ ਤੁਹਾਡੇ ਨਾਲ ਸਾਂਝਾ ਕਰਨਾ ਹੈ ਅਗਲੀਆਂ ਟੀਮਾਂ ਨੂੰ ਮੇਰੀ ਬੇਨਤੀ ਟੀਮਾਂ ਦਿੱਤੇ ਹੋਏ ਸਮੇਂ ਤੋਂ ਲੇਟ ਨਾ ਹੋਣ ਇਸ ਤੋਂ ਅਗਲਾ ਮੈਚ ਬਾਬਾ ਮੁਰਾਦ ਸ਼ਾਹ ਕਬੱਡੀ ਕਲੱਬ ਰੋਡੇ ਤੇ ਮਾਣੂ ਕੇ ਗਿੱਲਾਂ ਦੀਆਂ ਟੀਮਾਂ ਤਿਆਰ ਰਹਿਣਗੀਆਂ ਆਓ ਦੇਖਦੇ ਵੀ ਸਵਰਨਾ ਥਰਾਜ ਵਾਲਾ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ ਕੋਟਲੇ ਦੀ ਟੀਮ ਜੇ ਚੱਲਦੇ ਮੈਚ ਆ ਗਈ ਤਾਂ ਮੈਚ ਖੇਡੂਗੀ ਜੇ ਆਪਣੇ ਆਪ ਨੂੰ ਸਕ੍ਰੈਚ ਸਮਝੂਗੀ ਹਾਂਜੀ ਰੋਡਾਂ ਦੀ ਟੀਮ ਪੁੱਜੀ ਹੋਈ ਹੈ ਤੇ ਪੱਤੋ ਵਾਲੇ ਮੁੰਡੇ ਵੀ ਪੁੱਜੇ ਹੋਏ ਆ ਆ ਜਾਓ ਜਲਦੀ ਪੱਤੋ ਵਾਲਿਓ ਜਲਦੀ ਆਓ ਕਾਫੀ ਚਿਰ ਦੇ ਹੱਕਾਂ ਮਾਰਦੇ ਆ ਸੋ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਜੀ ਔਰ ਸੋਨੀ ਧਾਲੀਵਾਲ ਜੀ ਬੇਅੰਤ ਗਿੱਲ ਜੀ ਮਨਪ੍ਰੀਤ ਸਿੰਘ ਜੀ ਧਾਲੀਵਾਲ ਯਾਦਵਿੰਦਰ ਸਿੰਘ ਯਾਦੂ ਗਿੱਲ ਸਾਡਾ ਵੀਰ ਔਰ ਰਾਜੂ ਬਰਾੜ ਜੀ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਹੈ ਗੁਰਮੀਤ ਸਿੰਘ ਜੀ ਗੀਤੀ ਆਪਾਂ ਧੰਨਵਾਦ ਕਰਦੇ ਸਾਰੇ ਵੀਰਾਂ ਦਾ ਉੱਥੇ ਕੁਲਵਿੰਦਰ ਗਿੱਲ ਵੱਡੀ ਜ਼ਿੰਮੇਵਾਰੀ ਸਾਂਭੀ ਇਹਨਾਂ ਵੀਰਾਂ ਦੀ ਸੂਬਾ ਸਿੰਘ ਜੀ ਧਾਲੀਵਾਲ ਨਿਮਾ ਧਾਲੀਵਾਲ ਔਰ ਕਰਮਜੀਤ ਸਿੰਘ ਜੀ ਪੱਤੋ ਵੱਡੀ ਜ਼ਿੰਮੇਵਾਰੀ ਇਹਨਾਂ ਭਰਾਵਾਂ ਦੀ ਉੱਥੇ ਆਸੂ ਬਰਾੜ ਜੀ ਬਹਾਦਰ ਸਿੰਘ ਮੱਖਣ ਸਿੰਘ ਤੇ ਰਾਜ ਸਟੂਡੀਓ ਸਾਡਾ ਵੀਰ ਵੱਡੀ ਜ਼ਿੰਮੇਵਾਰੀ ਹੈ ਗੁਰਮੀਤ ਸਿੰਘ ਜੀ ਗੁਰਜੰਟ ਸਿੰਘ ਆਪਾਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਜੰਟੂ ਨੰਬਰਦਾਰ ਵੱਡੀ ਜ਼ਿੰਮੇਵਾਰੀ ਸਾਡੇ ਕਮੇਟੀ ਦੇ ਮੈਂਬਰ ਨੇ ਦੀਪ ਬਰਾੜ ਜੀ ਔਰ ਕਾਲਾ ਧਾਲੀਵਾਲ ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਜਿਹਨਾਂ ਦੀ ਵੱਡੀ ਜ਼ਿੰਮੇਵਾਰੀ ਇਸ ਟੂਰਨਾਮੈਂਟ ਦੀ ਪੰਮਾ ਮੱਲੀ ਜੀ ਔਰ ਜਸਵੰਤ ਬਰਾੜ ਜੀ ਮਾਸਟਰ ਜਗਸੀਤ ਸਿੰਘ ਜੀ ਸਾਈਆ ਔਰ ਬਾਬਾ ਦਰਸ਼ਾ ਜੀ ਨਿੱਕੂ ਬਿਜਲੀ ਵਾਲਾ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਜੀ ਜਿਹਨਾਂ ਨੇ ਵੱਡੀ ਜ਼ਿੰਮੇਵਾਰੀ ਸਾਡੇ ਵਿੱਚ ਤਾਂ ਜੀ ਤੁਹਾਨੂੰ ਸਾਂਭੀ ਆ ਆਪਾਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਗੁਰਜੰਟ ਸਿੰਘ ਜੀ ਜੰਟਾ ਔਰ ਦਲਬਾਗ ਸਿੰਘ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਜਿਹਨਾਂ ਦੀ ਵੱਡੀ ਜ਼ਿੰਮੇਵਾਰੀ ਇਸ ਟੂਰਨਾਮੈਂਟ ਦੀ ਹੈ ਨਾਲ ਦੀ ਨਾਲ ਆਪਾਂ ਇਹਨਾਂ ਦੇ ਭਰਾਵਾਂ ਦਾ ਜ਼ਿਕਰ ਸਾਂਝਾ ਕਰਨਾ ਹੈ ਆਓ ਸਾਹਮਣੇ ਵੇਖਦੇ ਮੁੰਡਾ ਫਿਰ ਇਸ ਤਰ੍ਹਾਂ ਰੌਂਤੇ ਵਾਲਾ ਜਫਾ ਲਾ ਕੇ ਬੱਲੇ ਬੱਲੇ ਕਰਾਉਂਦਾ ਹੋਇਆ ਕਬੱਡੀ ਦੇ ਖੇਡ ਮੈਦਾਨ ਵਿੱਚ ਵੀ ਆ ਗਏ ਨੇ ਖਿਡਾਰੀ ਵੇਖੋ ਖਿੱਚ ਕੇ ਤਿਆਰੀਆਂ ਮਿਹਨਤਾਂ ਦੇ ਨਾਲ ਵੇਖੋ ਵਾਢੀਆਂ ਸ਼ਿੰਗਾਰੀਆਂ
ਲੱਗੂਗਾ ਮੈਦਾਨ ਵਿੱਚ ਜੋ ਚੋਟੀ ਅੱਡੀ ਦਾ ਕੋਡੀ ਤੋਂ ਹੀਰਾ ਬਣ ਜੇ ਜਿਹਨੂੰ ਲੱਗ ਜੇ ਇਸ਼ਕ ਕਬੱਡੀ ਦਾ ਤੇ ਕੋਡੀ ਤੋਂ ਹੀਰਾ ਬਣ ਜੇ ਜਿਹਨੂੰ ਲੱਗ ਜੇ ਇਸ਼ਕ ਕਬੱਡੀ ਦਾ ਇਧਰਲੇ ਪਾਸੇ ਕਬੱਡੀ ਦਾ ਇਸ਼ਕ ਹੈ ਤੇ ਰੌਂਤੇ ਵਾਲੇ ਮਨਪ੍ਰੀਤ ਦੀ ਕਬੱਡੀ ਹੈ ਤੇ ਉਧਰਲੇ ਪਾਸੇ ਜਾਫੀ ਵੇਖਾਂਗੇ ਮੈਦਾਨ ਦੇ ਵਿੱਚ ਰਾਜ ਵਾਲਾ ਤੇ ਪਰ ਨੰਬਰ ਜਿਹੜਾ ਧਾਵੀ ਦਾ ਪੁਆਇੰਟ ਮਨਪ੍ਰੀਤ ਦਾ ਅਧਰੋ ਬੇਨਤੀ ਪਹਿਲਾਂ ਵੀ ਕੀਤੀ ਹੈ ਨਿਰਮਲ ਅਗਲੀ ਟੀਮ ਨੂੰ ਸੱਦਾ ਦਿਓ ਟੀਮਾਂ ਖੜੀਆਂ ਜੀ ਦੋਨੇ ਆ ਗਈਆਂ ਰੋਡਿਆਂ ਵਾਲੇ ਮੁੰਡੇ ਖੜੇ ਤੇ ਪੱਤੋ ਵਾਲੇ ਵੀ ਕਹਿ ਗਏ ਸੀ ਆਉਣੇ ਡਾਕਟਰ ਕਬੋਲ ਜੀ ਮਾਨੂੰ ਕੇ ਲੋਨ ਰੋਡੇ ਬਾਬਾ ਮਹਾਰਾਜ ਸਾਹਿਬ ਦੇ ਮਾਨੂੰ ਕੇ ਆ ਹਾਂਜੀ ਹਾਂਜੀ ਰੋਡੇ ਤੇ ਮਾਨੂੰ ਕੇ ਗੱਲ ਪੱਤੋ ਹੀਰਾ ਸਿੰਘ ਤੇ ਰੋਡੇ ਦੋ ਟੀਮਾਂ ਰੋਡਿਆਂ ਦੀਆਂ ਇਹ ਦੋਨੋਂ ਟੀਮਾਂ ਤਿਆਰ ਰਹਿਣਗੀਆਂ ਇੱਕ ਬਾਬਾ ਮਹਾਰਾਜ ਸਾਹਿਬ ਕਬੱਡੀ ਕਲੱਬ ਰੋਡੇ ਆ ਮਾਨੂੰ ਕੇ ਨਾਲ ਮੈਚ ਆ ਰੌਂਤਾ ਜਿੱਤ ਗਈ ਹੈ ਜੀ ਰੌਂਤਾ ਨੋਟ ਕਰ ਲਓ ਗਿਆਨ ਸਿੰਘ ਸੰਘਾ ਜੀ ਮਾੜੀ ਵੀ ਜੇਤੂ ਕਰ ਲਓ ਜੀ ਮਾੜੀ ਵੀ ਜੇਤੂ ਲਿਖ ਲਓ ਜੀ ਮਾੜੀ ਮੁਸਤਫਾ ਜੇਤੂ ਆ ਦੋ ਟੀਮਾਂ ਜੇਤੂ ਲਿਖ ਲਓ ਗਿਆਨ ਸਿੰਘ ਸੰਘਾ ਜੀ ਤੇ ਆਓ ਟੀਮਾਂ ਬਾਬਾ ਮਹਾਰਾਜ ਸ਼ਾਹ ਕਲੱਬ ਰੋਡੇ ਤੇ ਮਾਣੂ ਕੀ ਬਈ ਜੇ ਕੋਟਲਾ ਮੇਰ ਸਿੰਘ ਨਹੀਂ ਆਈ ਨਾ ਬਿੱਲੇ ਮਾੜੀ ਨੂੰ ਜੇਤੂ ਕਰਾਰ ਦੇ ਦਿਓ ਓਕੇ ਬਈ ਠੀਕ ਆ ਹਾਂਜੀ ਇਹ ਸਾਡੀ ਮਜਬੂਰੀ ਆ ਕੋਟਲਾ ਮੇਰ ਸਿੰਘ ਵਾਲੀ ਉਹ ਤੁਸੀਂ ਸਾਡੇ ਆਪਣੇ ਸੱਜਣ ਮਿੱਤਰਾਂ ਗੁਆਂਢੀ ਬੰਦੇ ਆ ਤੇ ਹਜੇ ਵੀ ਕਹਿੰਦੇ ਮੈਚ ਲੇਟ ਕਰ ਦਿਓ ਪੰਜ ਮੈਚ ਤੁਹਾਨੂੰ ਉਡੀਕਿਆ ਸੀ ਕਹਿੰਦੇ ਕਮੇਟੀ ਵਾਲੇ ਕਹਿੰਦੇ ਵੀ ਕਾਫੀ ਲੰਮੇ ਸਮੇਂ ਤੋਂ ਹਾਕਾ ਮਾਰਦੇ ਆ ਤੇ ਬੇਨਤੀ ਮਜਬੂਰੀ ਅਸੀਂ ਸ਼ਿਕਾਇਤ ਕਰਨ ਲਈ ਮਜਬੂਰ ਹਾਂ ਰੋਡਾਂ ਦੀ ਟੀਮ ਪੁੱਜੀ ਹੋਈ ਆ ਨਾਲ ਮੇਰੀ ਬੇਨਤੀ ਮਾਣੂ ਕੇ ਗਿੱਲਾਂ ਦੀ ਟੀਮ ਪੁੱਜੇ ਮਾਣੂ ਕੇ ਗਿੱਲਾਂ ਦੀ ਟੀਮ ਜਲਦੀ ਗਰਾਊਂਡ ਪੁੱਜੇ ਤੇ ਨਾਲ ਹੀ ਪੱਤੋ ਹੀਰਾ ਸਿੰਘ ਤੇ ਰੋਡੇ ਠੱਟੀ ਭਾਈ ਤੇ ਰਾਜਿਆਂ ਦਾ ਝਿੜੀ ਫੁੱਲੇ ਵਾਲਾ ਤੇ ਚੀਦਾ ਪੱਤੋ ਦੀ ਟੀਮ ਆ ਗਈ ਆ ਤੇ ਰੋਡੇ ਵੀ ਜਲਦੀ ਆਵੇ ਤੇ ਸਾਡੀ ਬੇਨਤੀ ਹੈ ਵੀਰੇ ਟੀਮ ਯਾਰ ਕਿਉਂ ਨਹੀਂ ਆ ਰਹੀ ਮਾਣੂ ਕੇ ਗਿੱਲ ਤੇ ਨਾਲ 70 ਕਿਲੋ ਭਾਰ ਵਰਗ ਦੀਆਂ ਟੀਮਾਂ ਨੂੰ ਵੀਰੇ ਬੇਨਤੀ ਹੈ ਟੀਮਾਂ ਜਲਦੀ ਐਂਟਰ ਹੋ ਜਾਣ ਐਂਟਰੀਆਂ ਖੁੱਲੀਆਂ ਕਬੱਡੀ 70 ਕਿਲੋ ਤੇ ਕਬੱਡੀ 80 ਕਿਲੋ ਭਾਰ ਵਰਗ ਦੀਆਂ ਮਾਣੂ ਕੇ ਗਿੱਲਾਂ ਦੀ ਟੀਮ ਨੂੰ ਮੇਰੇ ਬੇਨਤੀ ਹੈ ਜਲਦੀ ਆਵੇ ਮਾਣੂ ਕੇ ਵਾਰ ਵਾਰ ਬੇਨਤੀ ਕਰਦੇ ਆ ਟੀਮਾਂ ਜਲਦੀ ਆਉਣ ਪੱਤੋ ਦੀ ਟੀਮ ਪੁੱਜੀ ਹੋਈ ਹੈ ਤੇ ਦੂਸਰੀ ਟੀਮ ਰੋਡਿਆਂ ਵਾਲੀ ਪੁੱਜੇ ਮਾਣੂ ਕੇ ਗਿੱਲਾਂ ਨੂੰ ਸਿਰਫ 2 ਮਿੰਟ ਦਾ ਸਮਾਂ ਲੱਗਾ 2 ਮਿੰਟਾਂ ਦੀ ਟੀਮ ਪੁੱਜੀ ਤਾਂ ਠੀਕ ਹੈ ਉਹ ਵੀ ਆਪਣੇ ਆਪ ਨੂੰ ਸਕਰੈਚ ਸਮਝੂਗੀ ਮਾਣੂ ਕੇ ਗਿੱਲਾਂ ਨੂੰ ਕਾਫੀ ਲੰਮੇ ਸਮੇਂ ਤੋਂ ਹਾਕਾ ਮਾਰਦੇ ਆ ਇਹ ਬੇਨਤੀ ਆ ਮਾਣੂ ਕੇ ਗਿੱਲਾਂ ਦੀ ਟੀਮ ਜਿਹੜੀ ਆ ਜਲਦੀ ਪੁੱਜੇ ਗਰਾਊਂਡ ਵਿੱਚ 70 ਕਿਲੋ ਵਰਗ ਦੀਆਂ ਜਿੰਨੀਆਂ ਵੀ ਟੀਮਾਂ ਪਹੁੰਚ ਰਹੀਆਂ ਸਾਰੇ ਖਿਡਾਰੀ ਵੀਰਾਂ ਨੂੰ ਬੇਨਤੀ ਆਪੋ ਆਪਣੀ ਐਂਟਰੀ ਵੀ ਸਟੇਜ ਤੇ ਜਮ੍ਹਾਂ ਕਰਾਉਣ 70 ਕਿਲੋ ਵਰਗ ਦੀਆਂ ਜਿੰਨੀਆਂ ਵੀ ਟੀਮਾਂ ਸਾਡੇ ਅੱਜ ਦੇ ਟੂਰਨਾਮੈਂਟ ਤੇ ਪੁੱਜੀਆਂ ਸਾਰੇ ਖਿਡਾਰੀਆਂ ਨੂੰ ਬੇਨਤੀ ਆ ਟੀਮਾਂ ਆਪੋ ਆਪਣੀ ਐਂਟਰੀ ਵੀ ਜਲਦੀ ਸਟੇਜ ਤੇ ਪਹੁੰਚ ਦੀ ਕਰ ਦੇਣ ਮਾਣੂ ਕੇ ਗਿੱਲਾਂ ਦੇ ਖਿਡਾਰੀ ਕਿੱਥੇ ਕੱਪੜੇ ਲਾਉਣ ਸੰਪਰਕ ਕਰਨ ਸਾਡੇ ਨਾਲ ਆ ਕੇ ਮਾਣੂ ਕੇ ਗਿੱਲਾਂ ਨੂੰ ਸਕਰੈਚ ਕਰਨ ਲੱਗੇ ਸੀ ਤੇ ਪੱਤੋ ਦੀ ਟੀਮ ਪੁੱਜੀ ਹੋਈ ਆ ਦੂਸਰੀ ਟੀਮ ਰੋਡਾਂ ਦੀ ਜਲਦੀ ਪਹੁੰਚੇ ਇੱਕ ਟੀਮ ਰੋਡਾਂ ਦੀ ਗਰਾਊਂਡ 'ਚ ਪੁੱਜੀ ਆ ਤੇ ਮਾਣੂ ਕੇ ਗਿੱਲ ਨਹੀਂ ਆ ਰਹੇ ਗੇ ਤੇ ਅਸੀਂ ਸਕਰੈਚ ਕਰਨ ਲਈ ਮਜਬੂਰ ਹੋਵਾਂਗੇ ਕਿਹੜੇ ਮਾਣੂ ਕੇ ਗਿੱਲ ਆਉਂਦੀ ਜੀ ਆ ਰੋਡੇ ਟੀਮ ਹਾਂਜੀ ਰੋਡੇ ਦੇ ਪੱਤੋ ਦਾ ਮੈਚ ਕਰਾ ਦਈਏ ਆਪਾਂ ਜੀ ਇਹ ਕਰਾ ਦਿਓ ਜੀ ਰੋਡੇ ਦੇ ਪੱਤੋ ਆਓ ਰੋਡੇ ਦੇ ਪੱਤੋ ਵਰੇ ਦੋਨੇ ਟੀਮਾਂ ਆ ਜਾਓ ਗਰਾਊਂਡ ਤੋਂ ਤੁਸੀਂ ਰੋਡਾ ਵਾਲਿਓ ਬਹਿ ਜਾਓ ਬਾਬਾ ਮਹਾਰਾਜ ਸ਼ਾਹ ਕਲੱਬ ਵਾਲਿਓ ਆ ਮੈਚ ਦੋਨੋਂ ਟੀਮਾਂ ਆ ਗਈਆਂ ਇੱਕ ਮੈਚ ਆਪਾਂ ਡੀਕਦੇ ਜੇ ਟੀਮ ਆ ਗਈ ਮਾਣੂ ਕੇ ਗਿੱਲ ਠੀਕ ਹੈ ਜੇ ਫਿਰ ਆਪਾਂ ਉਹਨੂੰ ਵੀ ਬਾਈਪਾਸ ਕਰ ਦੇਣਾ ਕਿਉਂਕਿ ਸਮਾਂ ਬਹੁਤ ਘੱਟ ਆ ਟੀਮਾਂ ਆਪਣੇ ਕੋਲ ਜ਼ਿਆਦਾ ਹੈ 70 ਕਿਲੋ ਦੀਆਂ ਟੀਮਾਂ ਨੂੰ ਬੇਨਤੀ ਜਿੰਨੀਆਂ ਟੀਮਾਂ ਪਹੁੰਚ ਰਹੀਆਂ ਆਪੋ ਆਪਣੀ ਐਂਟਰੀ ਵੀ ਸਟੇਜ ਤੇ ਪਹੁੰਚ ਦੀ ਕਰ ਦੇਣਾ 70 ਕਿਲੋ ਵਰਗ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਤੁਹਾਡੇ ਮੈਚ ਦੀ ਬਸ ਥੋੜੇ ਸਮੇਂ ਤੋਂ ਬਾਅਦ ਆਪਾਂ ਚਾਲੂ ਕਰ ਦੇਣੇ ਆ ਸੋ ਗਰਾਊਂਡ ਦੇ ਵਿੱਚ ਸਕੋਰਮੈਨ ਦੀ ਡਿਊਟੀ ਸੁਭਾ ਸਿੰਘ ਜੀ ਧਾਲੀਵਾਲ ਉਧਰੋਂ ਸੁਭਾ ਭੋਡੀਪੁਰੀ ਅਤੇ ਕੁਲਵਿੰਦਰ ਬਗਰਾੜੀ ਜੀ ਅਜਮੇਰ ਆਲਮ ਵਾਲਾ ਸਾਰੇ ਸਾਥੀ ਜਿਹੜੇ ਸਾਡੇ ਪੁੱਜੇ ਹੋਏ ਆ ਰੈਫਰੀ ਸਾਹਿਬ ਔਰ ਆਪਾਂ ਸਾਰਿਆਂ ਦਾ ਸਵਾਗਤ ਕਰਦੇ ਹਾਂ ਵੀਰਾਂ ਦਾ ਔਰ ਬੇਨਤੀ ਜਿਹੜਾ ਮੁਕਾਬਲਾ ਸ਼ੁਰੂ ਕਰ ਦਿਓ ਜੀ ਬਾਬਾ ਮਹਾਰਾਜ ਸ਼ਾਹ ਕਲੱਬ ਰਮਣੇ ਤੁਸੀਂ ਬੈਠ ਜਾਓ ਤੁਹਾਡਾ ਮੈਚ ਮਗਰੋਂ ਕਰਾਉਣਾ ਤੁਸੀਂ ਬੈਠੋ 70 ਦੀਆਂ ਟੀਮਾਂ ਨੂੰ ਬੇਨਤੀ ਮੱਲੀ ਸਾਹਿਬ ਆਪਾਂ ਕਾਫੀ ਕਰ ਚੁੱਕੇ ਹਾਂ ਵੀ ਟੀਮਾਂ ਜਲਦੀ ਆਉਣ 70 ਕਿਲੋ ਵਰਗ ਦੀਆਂ ਜਿੰਨੀਆਂ ਟੀਮਾਂ ਪੁੱਜੀਆਂ ਅੱਜ ਅਸੀਂ ਵਾਰ ਵਾਰ ਬੇਨਤੀਆਂ ਕਰੀ ਜਾ ਰਹੇ ਹਾਂ 70 ਦੀਆਂ ਟੀਮਾਂ ਨੂੰ ਜਿਵੇਂ ਜਿਵੇਂ ਟੀਮਾਂ ਪਹੁੰਚ ਰਹੀਆਂ ਉਵੇਂ ਟੀਮਾਂ ਇੰਟਰ ਹੋ ਜਾਣਗੀਆਂ ਤੇ ਬਾਬਾ ਮਹਾਰਾਜ ਸ਼ਾਹ ਕਲੱਬ ਰੋਡੇ ਦੀ ਟੀਮ ਨੂੰ ਬੇਨਤੀ ਵੀ ਤੁਸੀਂ ਸਾਈਡ ਤੇ ਹੋ ਕੇ ਬਹਿ ਜਾਓ ਮਾਣੂ ਕੇ ਦੀ ਟੀਮ
जे चलते मैच आ गई का खेल लू कितने असं वाक ओवर दे देंगे। और नोट कर साडे दानी वीर वी जिन्हां टूरनामेंट कमेटी वालों पास दिए गए पास नाल लैके आना हथ बन के बेनती भी जिन्हां सज्जनां नूं टूरनामेंट कमेटी ने पास दिए वो आप अपने पास नाल लैके आने बेनती है। और जिन्हां कोले पास नहीं उन्हां लई वधिया प्रबंध ट्रालियां लगियां स्टेडियम बहुत वधिया बनिया होया जी सो इत्थे बैठ के मुकाबले देखणगे बहुत वधिया प्रबंध कीता होया टूरनामेंट कमेटी का। लो जी मुकाबला शुरू करो पत्तो ते रोडे पत्तो दी वीरे टीम पहला आई पत्तो पहला आई है जी भाई पत्तो दी कबड्डी है पत्तो दी टीम पहला आई है बेनती है टीम जिहड़ियां पहला पहुंचणगियां उहदी पहली कबड्डी होवेगी जिहड़ी सारी टीम पहला आउंदी उहदी पहली कबड्डी है ये नोट कर लो ये नाल नाल टीमां ध्यान नाल सुन लैण वी रेडर चैक करदे ने बोरी पई है इत्थे आपदे चैक कर लो बेनती है ग्राउंड के जाके तुम सीधा मैच खेडना वा लो पहली कबड्डी वेखांगे मैदान दे विच धावी ने पा दित्ती है पत्तो दी टीम ने वालों जो दले पासे चार जाफिया रोडे पिंड के जो सुखराज का पिंड है जरनैल सिंह संत भिंडरावाल उन्हें धरती है मैदान वेखांगे पाई है कबड्डी तो दले पासे जाफी मैदान खालसा वेखांगे बाहर गेट कुलदीप सिंह बहुत सोहनी ट्राई की कुलदीप सिंह पर अंक पत्तो वाले गभरू ने अपनी टीम के हिस्से जोड़िया पॉइंट जाफी दे है पॉइंट जाफी दे जिहड़ा क्योंकि समा पूरा हो चुका सी 30 सेकंड की कबड्डी है अगली कबड्डी पाउण दे लई फिर ओडियां वाला गभरू शानदार अंक अपनी टीम दे हिस्से जोड़दा गभरू अगली कबड्डी पाउण दे लई फिर वधदा गभरू सामने पत्तो वाला ते पत्तो कोले खाई सुनी दी खाई कोले दीना तै मन मोलिया वे कबड्डी दा शकीना पत्तो कोले खाई सुनी दी खाई कोले दीना तै मन मोलिया वे कबड्डी दा शकीना कबड्डी दे शकीन दी पाई हुई कबड्डी है पत्तो विच शकीन बड़े है आओ दिसदे वी सामने आसे उधर ट्राई करदा मुंडा जग्गी ने सोहणे ट्राई कीती है आओ दिसदे मुकाबला सख्त है रोडे वाला गभरू लगी हुई है दोनों पट्टा नूं खिंची ते पूरा जोर लग्या है सूबे दे अंगुल खड़ी करती है वी अंक जाफियां दे हिस्से जुड़ चुका है बल्ले बल्ले करवाती गभरू रोडे वाले ने। और अगली कबड्डी जगदेव सिंह पूरा नाम है ते प्यार दे नाल मुंडे नूं देव कहने हैं आओ दिखते नहीं बाजा वाले शंसा की बख्शी हुई सिखी भी बरकरार है सिखी बरकरार है केसा की मोहर लगी हुई है बाजा वाले शंसा की सिखी बख्शी हुई है। और सामने वेखदा है मुकाबला सख्त है दोनों टीमों के विचकार अंक देव ने अपनी टीम के हिस्से रोडा दिस्से जुड़िया अगला मैच जिहड़ा माणू के गिल्लां नूं बेनती भी चलदे मैच आ गई दा खेडू दा सक्रैच है ते नाल ही वीरे बेनती टीम ठठी भाई ते राजे वाला चिड़ी फूले वाला ते चीता ते वांदर डोर दी टीम जिहड़ी बाई दे विच है इन्हां टीमां नूं वीरे बेनती है टीमां जल्दी आ जाण उधरले पासे वेखांगे पाई है कबड्डी उधरले पासे जग्गी वर्गे चार जाफी है आ वेखांगे भी रोडे वाले ने की है ट्राई लो पंडता का पोता कहिंदे आनंद बढ़ के ट्राई करता रे पर नंबर जिहड़ा धावी दा पॉइंट पत्तो की टीम का जिथों का अमरी भी कहिंदे प्रसिद्ध है आजाद कबड्डी क्लब एडमिंटन की टीम लई खेडदा है ते हरदीत फ्रेंड्स कबड्डी क्लब पत्तो हीरा सिंह का कहिंदे नाम वड्डा साधु सिंह बराड़ की टीम है उसे पिंड का जाफी लो मैदान दे विच वेखांगे वध के ट्राई करता है लो फड़िया गुट मैदान दे विच लगदा पिया जोर ते नंबर जिहड़ा वेखांगे धावी दा पॉइंट जिहड़ा वेखांगे रोडियां की टीम के हिस्से में जुड़दा चल भी पा भी अगली कबड्डी इधरले पासे पापा का छोला धावी वेखांगे मैदान च कबड्डी पाउण वध है चार जाफी है जग्गी वर्गे वेखांगे मैदान दे विच किहड़ा वध के ट्राई करता है जग्गी वर होखा मुंडे दे मूहरे आ वेखांगे भी जाफी ने कीती ट्राई ते नंबर जिहड़ा धावी दा पॉइंट धावी दा कबड्डी पाउण लई जगदेव वेखांगे मैदान दे विच वध है वे जदों जगदेव तेरे हल चलदे वे बलदां दे टल वी सुनेहे कलदे ये वेखांगे जगदेव किधरे माण दीआं गल्लां ते आ जगदेव कहिंदे रोडा वाला कबड्डी पाउंदा है ते उधरले पासे तीन जाफी है पत्तो दी टीम दी हुण पत्तो दे वेखांगे भी तिना जाफियां दे विचों मैदान दे विच जाफी ने कीती ट्राई ते नंबर जिहड़ा धावी दा कबड्डी पाउण लई पत्तो वाला मैदान दे विच वधदा ते गल करेगा निर्मल लंघियाणा लो पत्तो वाले गभरू ने अगली कबड्डी की तैयारी कीती हुई है थोड़ा काफी मधरा मुंडे दा वी चुखजा कपा दीए छिटीए नी मधरो दी बांह थक गई तो चुखजा कपा दीए छिटीए नी मधरो दी बांह थक गई मुंडे दा कद भावे थोड़ा मधरा है पर कबड्डी पूरी शरीर दे विच भरी हुई है कबड्डी दा तजर्बेकार खिडारी है लाली ने कबड्डी पाई है कौन
ਬਾਹਰ ਵੱਜ ਕੇ ਇੱਕ ਪਾਸੇ ਗੱਗਾ ਖੜਾ ਏ ਜਾਂ ਕਲਦੀਪ ਸਿੰਘ ਖਾਲਸਾ ਟਰਾਈ ਕਰਦਾ ਏ ਆਓ ਦੇਖਦੇ ਵੀ ਕਲਦੀਪ ਸਿੰਘ ਕੈਸਾ ਸੋਹਣੀ ਟਰਾਈ ਕਰਦਾ ਏ ਔਰ ਸਾਹਮਣੇ ਵੇਖਦੇ ਵੀ ਸਗਰਾਜ ਦੇ ਚਾਚੇ ਦਾ ਮੁੰਡਾ ਹੈ ਕਹਿੰਦੇ ਬਾਜੇ ਦਾ ਚਾਚੇ ਦਾ ਮੁੰਡਾ ਹੈ ਆਓ ਮੁੰਡਾ ਕਲਦੀਪ ਸਿੰਘ ਐਸਾ ਤਾਂ ਸਿੱਖੀ ਵੀ ਸਾਂਭੀ ਹੈ ਮਰ ਜਾਣਿਆ ਮਾਨ ਆਵੇ ਗੁਰੂ ਦੀ ਸਿੱਖੀ ਬੜੀ ਨਿਆਰੀ ਸਿਰ ਕੱਟਦਾ ਕੱਟ ਜਾਵੇ ਸਿੱਖ ਦੀ ਕਾਇਮ ਰਹੇ ਸਰਦਾਰੀ ਮਰ ਜਾਣਿਆ ਮਾਨ ਆਵੇ ਗੁਰੂ ਦੀ ਸਿੱਖੀ ਬੜੀ ਨਿਆਰੀ ਬਾਜਾਂ ਵਾਲੇ ਸ਼ਹਿਨਸ਼ਾਹ ਦੀ ਸਿੱਖੀ ਬਖਸ਼ੀ ਹੈ ਇਹ ਮੁੰਡਾ ਵੀ ਐਲਾਨ ਕਰਦਾ ਵੀ ਮੈਨੂੰ ਜੇ ਕੋਈ ਗੋਲੀ ਖਾਂਦਾ ਜਾਂ ਟੀਕਾ ਲਾਉਂਦਾ ਫੜੇਗਾ ਤਾਂ ਮੈਂ ਵੀ ਆਪਣੇ ਵੱਲੋਂ ਨਾਮ ਦੇਵਾਂਗਾ ਇਹ ਖਿਡਾਰੀ ਥੋੜੇ ਆ ਅਜੈ ਸਿੰਘ ਫੌਜੀ ਸਾਹਿਬ ਕਲਦੀਪ ਸਿੰਘ ਤੁਹਾਡੇ ਪਿੰਡ ਦੀ ਟੀਮ ਜਾਂ ਵੈਰੋਕਾਂ ਦੀ ਐਲਾਨ ਕਰਦੀ ਹੈ ਜਾਂ ਰੋਡਿਆ ਵਾਲਾ ਮੁੰਡਾ ਕਲਦੀਪ ਸਿੰਘ ਐਲਾਨ ਕਰਦਾ ਹੈ ਵੀ ਮੈਂ ਵੀ ਨਸ਼ੇ ਤੋਂ ਰਹਿਤਾ ਕੋਈ ਵੀ ਮੈਨੂੰ ਫੜ ਸਕਦਾ ਤੇ ਮੈਂ ਆਪਣੇ ਵੱਲੋਂ ਸਪੈਸ਼ਲ ਇਨਾਮ ਦੇਵਾਂਗਾ ਇਹ ਵੀ ਇੱਕ ਵੱਖਰੀ ਗੱਲ ਹੈ ਸਾਨੂੰ ਕਬੱਡੀ ਨਸ਼ਾ ਤੋਂ ਦੂਰ ਕਰਦੀ ਹੈ ਪਰ ਕਬੱਡੀ ਤੇ ਬਹੁਤ ਵੱਡਾ ਧੱਬਾ ਲੱਗਿਆ ਹੈ ਸਾਨੂੰ ਨਸ਼ਾ ਤੋਂ ਬਚਣ ਦੀ ਲੋੜ ਹੈ ਅੱਜ ਟੂਰਨਾਮੈਂਟ ਕਮੇਟੀਆਂ ਅੱਜ ਐਨਆਰਆਈ ਵੀਰ ਲੱਖਾਂ ਰੁਪਏ ਲਾ ਕੇ ਇਸ ਖੇਡਾਂ ਉੱਚਾ ਕਰਦੇ ਨੇ ਤੁਰੇ ਹੋਏ ਨੇ ਪਰ ਬੇਨਤੀ ਹੈ ਵੀ ਨਸ਼ੇ ਤੋਂ ਬਚਣ ਦੀ ਲੋੜ ਹੈ ਵੀ ਨਸ਼ੇ ਪੱਤੇ ਛੱਡ ਜਿਹੜੇ ਕਬੱਡੀ ਵੱਲ ਆਉਂਦੇ ਆ ਮਾਪਿਆਂ ਦਾ ਨਾਂ ਜੱਗ ਉੱਤੇ ਚਮਕਾਉਂਦੇ ਆ ਮਾਰਦੇ ਜਿਮਾਂ ਜਾ ਕੇ ਮਿਹਨਤਾਂ ਜੋ ਵੱਡੀਆਂ ਜਿੱਤ ਦੇ ਖਿਡਾਰੀ ਹੁਣ ਬੁਲਟ ਤੇ ਗੱਡੀਆਂ ਜਿੱਤ ਦੇ ਖਿਡਾਰੀ ਹੁਣ ਬੁਲਟ ਤੇ ਗੱਡੀਆਂ ਆਓ ਸਾਹਮਣੇ ਵੇਖਦਾ ਵੀ ਰੋਡਿਆ ਵਾਲਾ ਮੁੰਡਾ ਕਰਦਾ ਹੈ ਕਮਾਲ ਹੰਦਿਆਂ ਦੇ ਲਾਗੇ ਅੱਗੇ ਮੁਕਾਬਲਾ ਸਖਤ ਹੋ ਗਿਆ ਬਸ ਥੋੜਾ ਜਿਹਾ ਬਸ ਥੋੜਾ ਜਿਹਾ ਹੋ ਗਿਆ ਤੂੰ ਲੇਟ ਮੁੰਡਿਆ ਵੇ ਗੱਡੀ ਹੁਣੇ ਤੁਰੀ ਹੈ ਬਸ ਥੋੜਾ ਜਿਹਾ ਹੋ ਗਿਆ ਤੂੰ ਲੇਟ ਮੁੰਡਿਆ ਬਿਲਕੁਲ ਗਾਉਂਡਰੀ ਲੈਣ ਦੇ ਨੇੜੇ ਜਾ ਕੇ ਜਿਹੜਾ ਸਮਾਂ ਪੂਰਾ ਹੋਇਆ 30 ਸਕਿੰਟ ਦਾ ਜਗਦੇਵ ਸਿੰਘ ਦਾ ਪਤਲਾ ਸਰੀਰ ਮਾਨੂ ਕੇ ਗਿਲਾਂ ਦੇ ਜੀਵਨ ਵਾਂਗੂ ਹੈ ਔਰ ਜਗਦੇਵ ਦੀ ਪਾਈ ਹੋਈ ਕਬੱਡੀ ਤੇ ਕੌਣ ਜਫਾ ਲਾਵੇਗਾ ਹਾਂਜੀ ਠੱਠੀ ਭਾਈ ਦੀ ਟੀਮ ਪੁੱਜੀ ਹੋਈ ਹੈ ਤੇ ਮੇਰੀ ਬੇਨਤੀ ਹੈ ਰਾਜਣਾ ਝਿੜੀ ਦੀ ਟੀਮ ਜਲਦੀ ਪਹੁੰਚੇ ਜੀ ਰਾਜਣਾ ਝਿੜੀ ਟੀਮ ਜਲਦੀ ਪਹੁੰਚੇ ਮਾਨੂ ਕੇ ਗਿਲਾਂ ਦੀ ਟੀਮ ਜੇ ਚੱਲਦੇ ਮੈਚ ਆ ਗਈ ਤਾਂ ਠੀਕ ਹੈ ਜੇ ਆਪਣੇ ਆਪ ਨੂੰ ਸਗਰਾਜ ਸਮਝੂਗੀ ਇਹ ਨੋਟ ਕਰ ਲੈ ਜੇ ਰਾਜਿਆਣੇ ਦੀ ਟੀਮ ਸੋਰੀ ਰਾਮ ਮਾਨੂ ਕਹਿੰਦੀ ਟੀਮ ਜੇ ਚੱਲਦੇ ਮੈਚ ਆ ਗਈ ਤਾਂ ਖੇਡੂਗੀ ਮੈਚ ਚਾਹੇ ਆਪਣੇ ਆਪ ਨੂੰ ਸਗਰਾਜ ਸਮਝੇ ਤੇ ਇਸ ਤੋਂ ਅਗਲੇ ਆਓ ਹੋ ਗਿਆ ਸਮਾਂ ਪੂਰਾ ਇੱਧਰ ਵੀ ਸਮਾਂ ਪੂਰਾ ਤੇ ਉੱਧਰ ਵੀ ਸਮੇਂ ਦੀਆਂ ਜਿਹੜੀਆਂ ਹਾਰਨ ਵੱਜੇ ਆ ਲਓ ਸਾਹਮਣੇ ਵੇਖਦੇ ਵੀ 30 ਸਕਿੰਟ ਦਾ ਸਮਾਂ ਇਸ ਵਕਤ ਵੇਖਦਾ ਵੀ ਸੁਬਿਆ ਹਾਰਨ ਵੱਜ ਗਿਆ ਏ ਜਿਵੇਂ ਸੁਖਬੀਰ ਬਾਲ ਦੀ ਗੱਡੀ ਆਉਂਦੀ ਹੁੰਦੀ ਮੰਤਰੀ ਦੀ ਗੱਡੀ ਕਿਸੇ ਦੀ ਇਹ ਵੀ ਗੱਲ ਵੱਖਰੀ ਹੈ ਪਹਿਲਾਂ ਜਦੋਂ ਪੁਰਾਣੇ ਖਿਡਾਰੀ ਕਬੱਡੀ ਖੇਡਦੇ ਸੀ ਆਪਣੇ ਬਜ਼ੁਰਗ ਬੈਠੇ ਆ ਅਜੈਸਾ ਫੌਜੀ ਹੁਣੀ ਜਿਨ੍ਹਾਂ ਨੇ ਲੰਮਾ ਸਮਾਂ ਕਬੱਡੀ ਦੇਖੀ ਤੇ ਖੇਡੀ ਵੀ ਹੈ ਉਦੋਂ ਘੰਟਾ ਘੰਟਾ ਕੌਡੀ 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 ਮਾੜਾ ਬੰਦਾ ਮਿਲੇਗਾ ਕਬੱਡੀ ਕਹਿੰਦਾ ਨੰਬਰਦਾਰ ਸਾਹਿਬ ਡਿੱਗ ਪੈਂਦਾ ਸੀਗਾ ਹੁਣ ਤਾਂ ਕਬੱਡੀ ਬਹੁਤ ਟੈਕਨੀਕਲ ਕਬੱਡੀ ਹੈ ਕਿਉਂਕਿ ਸਮੇਂ ਦੇ ਵਿੱਚ ਵੱਜੀ ਹੋਈ ਕਬੱਡੀ ਹੈ 30 ਸਕਿੰਟ ਚ ਜਿਹਦਾ ਪੁਆਇੰਟ ਲੈ ਲਿਆ ਤਾਂ ਠੀਕ ਆ ਜਾਂ ਪੁਆਇੰਟ ਜਾਫੀਆਂ ਦੇ ਹਿੱਸੇ ਹੈ ਇਹ ਕਬੱਡੀ ਸਮੇਂ ਦੇ ਵਿੱਚ ਬੰਨੀ ਹੈ ਔਰ ਕਬੱਡੀ ਨੇ ਤਰੱਕੀਆਂ ਵੀ ਵੱਡੀਆਂ ਕੀਤੀਆਂ ਤੇ ਨਾਲ ਦੇ ਨਾਲ ਮੈਂ ਪਹਿਲਾਂ ਵੀ ਗੱਲ ਕੀਤੀ ਜੇ ਤਰੱਕੀ ਕੀਤੀ ਨਾਲ ਦੇ ਨਾਲ ਧੱਬਾ ਵੀ ਲੱਗਾ ਉਹ ਧੱਬੇ ਨੂੰ ਸਾਫ਼ ਜ਼ਰੂਰ ਕਰਾਂਗੇ ਆਪਾਂ ਆਉਣ ਵਾਲੇ ਖਿਡਾਰੀਆਂ ਨੂੰ ਛੋਟੇ ਖਿਡਾਰੀਆਂ ਨੂੰ ਮੇਰੀ ਬੇਨਤੀ ਹੈ ਵੀ ਕਬੱਡੀ ਘੱਟ ਖੇਡ ਲਓ ਚੰਗੀ ਖੇਡ ਲਓ ਨਸ਼ੇ ਤੋਂ ਰਹਿਤ ਖੇਡ ਲਓ ਸਾਡੀ ਉਹੀ ਬੇਨਤੀ ਤੁਹਾਡੇ ਅੱਗੇ ਹੱਥ ਬੰਨ ਕੇ ਔਰ ਜਿੰਨੇ ਛੋਟੇ ਖਿਡਾਰੀ ਹੈ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਾ ਤੋਂ ਰਹਿਤ ਕਬੱਡੀ ਕਰਨੀ ਹੈ ਔਰ ਜੋ ਧੱਬਾ ਲੱਗਿਆ ਉਹਨੂੰ ਸਾਫ਼ ਕਰਾਂਗੇ ਅਗਲੀ ਕਬੱਡੀ ਪੱਤੋ ਵਾਲਾ ਗੱਭਰੂ ਫਿਰ ਕਬੱਡੀ ਦੇ ਮੈਦਾਨ ਵਿੱਚ ਵਾਧਾ ਹੋਇਆ ਪੱਤੋ ਵਾਲਾ ਗੱਭਰੂ ਖੇਡ ਦੇ ਮੈਦਾਨ ਵਿੱਚ ਵਾਧਾ ਹੋਇਆ ਉਧਰ ਸਾਡੀ ਵੀਰੇ ਬੇਨਤੀ ਹੈ ਪ੍ਰਬੰਧਕੀ ਕਮੇਟੀ ਵੱਲੋਂ ਵੀ ਇੱਕ ਪਾਸ ਤੇ ਸਿਰਫ ਇੱਕ ਬੰਦਾ ਅੰਦਰ ਆਵੇਗਾ ਤੇ ਜਿਹੜੇ ਸੱਜਣਾ ਕੋਲੇ ਪਾਸ ਆ ਵੀਰੇ ਉਹੀ ਅੰਦਰ ਆਉਣ ਸਾਡੀ ਪ੍ਰਬੰਧਕੀ ਕਮੇਟੀ ਨੇ ਪਾਸ ਚੈੱਕ ਕਰਨੇ ਆ ਤੇ ਜਿਹਦੇ ਕੋਲੇ ਪਾਸ ਵੀਰੇ ਨਾ ਹੋਇਆ ਤੇ ਉਹਨੂੰ ਵੀਰੇ ਗਰਾਊਂਡ ਚੋਂ ਬਾਹਰ ਵੀ ਕੱਢਿਆ ਜਾ ਸਕਦਾ ਲਓ ਇਧਰੋਂ ਖਾਜ ਨਾ ਕਰੇ ਵੀਰੇ ਕੋਈ ਗੁੱਸਾ ਨਾ ਕਰੇ ਇਹ ਸਾਡੀ ਪਹਿਲਾਂ ਬੇਨਤੀ ਹੈ ਪ੍ਰਬੰਧਕੀ ਕਮੇਟੀ ਵੱਲੋਂ ਕਲਦੀਪ ਸਿੰਘ ਨੇ ਦੂਸਰਾ ਜੱਫਾ ਲਾ ਕੇ ਕਬੱਡੀ ਦੇ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ ਔਰ ਕਹਿੰਦੇ ਸਿੱਖੀ ਦੀ ਗੱਲ ਕਰੀਏ ਤਾਂ ਸਿੱਖੀ ਵੀ ਸਾਂਭਣੀ ਬੜੀ ਔਖੀ ਹੈ ਤੇ ਗੱਲਾਂ ਕਰਨੀਆਂ ਢੇਰ ਸਖੱਲੀਆਂ ਨੇ ਕਹਿੰਦੇ ਸਿੱਖੀ ਸਿਦਕ ਨਿਭਾਉਣ ਦੀ ਦੂਰ ਮੰਜ਼ਿਲ ਸਿੱਖੀ ਗੁਰੂ ਪੀਰ ਤੋਂ ਪਰੇ ਸਿੱਖਾ ਪੰਜ ਪਿਆਰਿਆਂ ਵਾਂਗ ਜੋ ਕਰੇ ਪੂਰੀ ਸਾਹਿਬਜ਼ਾਦਿਆਂ ਵਾਂਗ ਜੋ ਲੜੇ ਸਿੱਖਾ ਬਾਬੇ ਜੀਵਨ ਸਿੰਘ ਵਾਂਗੂ ਹੋਵੇ ਜੋਧਾ ਤੇ ਲਿਆ ਕੇ ਸੀਸ ਗੁਰਾਂ ਦਾ ਤਰੇ ਸਿੱਖਾ ਔਰ ਕੇਸਾਂ ਧਾਰੀ ਮੁੰਡੇ ਦੋ ਇਸ ਟੀਮ 'ਚ ਖੇਡਦੇ ਕ੍ਰਿਕਟਰ ਜਗਦੇਵ ਆ ਤੇ ਇੱਕ ਕਲਦੀਪ ਸਿੰਘ ਹੈ ਕਹਿੰਦੇ 20ਵੀਂ ਸਦੀ ਦੇ ਮਹਾਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਾ ਦਾ ਪਿੰਡ ਹੈ ਦਮਦਮੀ ਟਕਸਾਲ ਦੇ 14ਵੇਂ ਮੁਖੀ ਜਦੋਂ ਸਿੱਖ ਇਤਿਹਾਸ ਤੇ ਵਰ ਕੇ ਫੋਲਦੇ ਆ ਤਾਂ ਰੋਡਾਂ ਦਾ ਨਾਂ ਸਭ ਤੋਂ ਪਹਿਲੀ ਕਤਾਰ ਵਿੱਚ ਆਉਣ ਵਾਲੀ ਗੱਲ ਹੈ ਉਸ ਮਹਾਨ ਯੁੱਧ ਦਾ ਪਿੰਡ ਹੈ ਔਰ ਵੇਖਦੇ ਵੀ ਜਦੋਂ ਚੱਲੂਗੀ ਗੱਲ ਕੁਰਬਾਨੀਆਂ ਦੀ ਤੇ ਪੈਂਦੀ ਰਹੂਗੀ ਸਦਾ ਹੀ ਬਾਤ ਤੇਰੀ ਕੋਮਲ ਅੱਖ ਦਾ ਸੰਤ ਜਰਨੈਲ ਸਿੰਘਾ ਤੇ ਸਾਨੂੰ ਰੜਕਦੀ ਰਹੂਗੀ ਕਾਟ ਤੇਰੀ ਕੋਮਲ ਅੱਖ ਦਾ ਸੰਤ ਜਰਨੈਲ ਸਿੰਘਾ ਤੇ ਸਾਨੂੰ ਰੜਕਦੀ ਰਹੂਗੀ ਕਾਟ ਤੇਰੀ ਆਓ ਸਾਹਮਣੇ ਵੇਖਦਾ ਐਸ ਤੋਂ ਪੱਤੋ ਵਾਲੇ ਦੀ ਪਾਈ ਹੋਈ ਕਬੱਡੀ ਤੇ ਰੋਡਿਆਂ ਵਾਲਾ ਸ਼ਾਨਦਾਰ ਪੱਤੋ ਵਾਲਾ ਅੰਕ ਜੁੜਦਾ ਕੀ ਫੈਸਲਾ ਜੀ ਸੁਬਿਆ ਪੁਆਇੰਟ ਕਿੱਧਰ ਹੈ ਪੁਆਇੰਟ ਰੇਡਰ ਦੇ ਉੱਤੇ ਜੁੜਦਾ ਹੈ ਨੰਬਰ ਜਿਹੜਾ ਵੇਖਾਂਗੇ ਵੀ ਧਾਬੀ ਦਾ ਉਦੋਂ ਰਾਮ ਔਲਖ ਯੂ ਐਸ ਏ ਸਾਡਾ ਵੀਰ ਉਹ ਵੀ 365 ਦੇ ਗਿਰ ਗਏ ਇਹਨਾਂ ਮੈਚਾਂ ਦਾ ਆਨੰਦ ਮਾਣ ਰਿਹਾ ਨਿਰਦੇ ਨਾਲ ਜੁੜ ਗਿਆ ਬਹੁਤ ਬਹੁਤ ਧੰਨਵਾਦ ਹੈ ਸੋਨੀ ਧਾਲੀਵਾਲ ਦੇ ਨਾਲ
ਬਿਆੰਤ ਗਿੱਲ ਦੇ ਨਾਲ ਮਨਪ੍ਰੀਤ ਢਾਲੀਵਾਲ ਯਾਰਵਿੰਦਰ ਗਿੱਲ ਰਾਜੂ ਬਰਾੜ ਮਣੀ ਵਰਗਾ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ ਆ ਉਹਦਾ ਉਹਦੇ ਵੀਰ ਦੇ ਵੱਲੋਂ ਵੀ ਵੱਡੇ ਸਹਿਯੋਗ ਪੁੱਜੇ ਨੇ 365.com ਦੇ ਜਰਗੇ ਉਹ ਬੈਠਾ ਇਹਨਾਂ ਮੈਚਾਂ ਦਾ ਆਨੰਦ ਮਾਰਦਾ ਨੇੜ ਦੇ ਜਰਗੇ ਜੁੜ ਗਿਆ ਬਹੁਤ ਬਹੁਤ ਧੰਨਵਾਦ ਉਸ ਵੀਰ ਦਾ ਵੀ ਰਾਮ ਔਲਖ USA ਸਾਡਾ ਵੀਰ ਇਧਰਲੇ ਪਾਸੇ ਵੇਖਾਂਗੇ ਵੀ ਅਗਲੀ ਕਬੱਡੀ ਪਾਉਣ ਲਈ ਧਾਵੀ ਮੈਦਾਨ ਦੇ ਵਿੱਚ ਵੱਧ ਪਾਈ ਹੋਈ ਕਬੱਡੀ ਹੈ ਇਧਰਲੇ ਪਾਸੇ ਵੇਖਾਂਗੇ ਕੁਲਦੀਪ ਵਰਗੇ ਜੱਗੀ ਵਰਗੇ ਹੁਣ ਵੇਖਾਂਗੇ ਵੀ ਚਾਰ ਜਾਫੀ ਹੈ ਮਾਰਦੇ ਪਟਾ ਤੇ ਥਾਪੀਆਂ ਹੁਣ ਵੇਖਾਂਗੇ ਵੀ ਕਿਹੜਾ ਜਾਫੀ ਮੈਦਾਨ ਦੇ ਵਿੱਚ ਵੱਧ ਕੇ ਟਰਾਈ ਕਰਦਾ ਹੈ ਇਧਰਲੇ ਪਾਸੇ ਜਾਫੀ ਨੇ ਮੈਦਾਨ ਦੇ ਵਿੱਚ ਵੇਖਾਂਗੇ ਵੀ ਕੀਤੀ ਟਰਾਈ ਉਹ ਲੱਗਿਆ ਪਿਆ ਜ਼ੋਰ ਤੇ ਨੰਬਰ ਜਿਹੜਾ ਵੇਖਾਂਗੇ ਮੈਨੂੰ ਲੱਗਦਾ ਪੱਤੋ ਵਾਲਾ ਪੁਆਇੰਟ ਧਾਵੀ ਦਾ ਪੁਆਇੰਟ ਧਾਵੀ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਕਬੱਡੀ ਪਾਉਣ ਲਈ ਵੇਖਾਂਗੇ ਜਗਦੇਵ ਮੈਦਾਨ ਦੇ ਵਿੱਚ ਵੱਧ ਇਧਰਲੇ ਪਾਸੇ ਪਾਈ ਹੈ ਸਰੀਰ ਵੇਖਾਂਗੇ ਪਾਈ ਹੈ ਕਬੱਡੀ ਖਿਡਾਰੀ ਦਾ ਸਰੀਰ ਜੀਵਨ ਮਾਣੂਗੇ ਗਿੱਲਾਂ ਵਾਲੇ ਵਰਗਾ ਜਮਾਂ ਵੇਖਣ ਨੂੰ ਭੁਲੇਖਾ ਪੈਂਦਾ ਮਾਣੂਗੇ ਵਾਲੇ ਜੀਵਨ ਦਾ ਲੋ ਸਿੱਖ ਸਰਦਾਰ ਦੀ ਕਬੱਡੀ ਹੈ ਤੇ ਉਧਰਲੇ ਪਾਸੇ ਪੱਤੋ ਵਾਲਾ ਟਰਾਈ ਕਰਦਾ ਰਹੇ ਪਰ ਨੰਬਰ ਜਿਹੜਾ ਵੇਖਾਂਗੇ ਧਾਵੀ ਦਾ ਪੁਆਇੰਟ ਜਗਦੇਵ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ ਮੈਚ ਸਮਾਪਤ ਤੇ ਰੋਡਿਆਂ ਦੀ ਟੀਮ ਜੇਤੂ ਹੈ ਬਾਬਾ ਮਰਾਦ ਸ਼ਾਹ ਕਲੱਬ ਰੋਡੇ ਉਹ ਵੀ ਜੇਤੂ ਕੱਲੇ ਰੋਡੂ ਹੈ ਮਾਣੂ ਕੇ ਨਹੀਂ ਆਏਗੇ ਤੇ ਦੂਸਰੀ ਟੀਮ ਵੀ ਰੋਡਾ ਜੇਤੂ ਕਰ ਲਓ ਜੀ ਦੋਨੇ ਲਿਖ ਲੈ ਇੱਕ ਤਾਂ ਬਾਈ ਜਗਤਾਰ ਬਾਬਾ ਮੁਰਾਦ ਸ਼ਾਹ ਕਲੱਬ ਰੋਡੇ ਜੇਤੂ ਤੇ ਇੱਕ ਕੱਲੇ ਰੋਡੇ ਦੋ ਟੀਮਾਂ ਰੋਡਿਆ ਦੀਆਂ ਤੇ ਦੋਨੇ ਜੇਤੂ ਲਿਖੋ ਜੀ ਕਿਉਂਕਿ ਇੱਕ ਟੀਮ ਨਹੀਂ ਪੁੱਜੀਗੀ ਮਾਣੂ ਕੇ ਗਿੱਲਾਂ ਨੂੰ ਕਾਫੀ ਲੰਬੇ ਸਮੇਂ ਤੋਂ ਹੱਕਾਂ ਮਾਰਦੇ ਆ ਹੁਣ ਜਿਹੜਾ ਮੈਚ ਆ ਠੱਠੀ ਭਾਈ ਤੇ ਰਾਜਿਆਣੇ ਦਾ ਹੈ ਠੱਠੀ ਭਾਈ ਤੇ ਰਾਜਿਆਣੇ ਦਾ ਮੈਚ ਤੁਸੀਂ ਦੇਖੋਗੇ ਬਹੁਤ ਵਧੀਆ ਮੁਕਾਬਲਾ ਤੁਸੀਂ ਦੇਖਣਾ ਹੈ ਉਧਰ ਬੇਨਤੀ ਹੈ 70 ਕਿਲੋ ਭਾਰ ਵਰਗ ਦੀਆਂ ਮੇਰੇ ਜਿੰਨੀਆਂ ਵੀ ਟੀਮਾਂ ਪਹੁੰਚ ਰਹੀਆਂ ਜਿੰਨੇ ਵੀ ਸੈੱਟ ਤੇ ਟੀਮਾਂ ਨੂੰ ਮੇਰੇ ਬੇਨਤੀ ਹੈ ਵੀ ਟੀਮਾਂ ਜਲਦੀ ਐਂਟਰ ਹੋਦਰ ਭਾਈ ਰੇਡਰ ਜੀ ਨੇ ਚੈੱਕ ਕਰਨੇ ਆ ਤੇ ਬਾਹਰ ਚੈੱਕ ਕਰੋ ਬੇਨਤੀ ਹੈ ਗਰਾਊਂਡ ਤੋਂ ਸਿੱਧਾ ਮੈਚ ਖੇਡੋ ਜਾ ਕੇ ਮੇਰੇ ਰਾਜਿਆਣੀ ਦੀ ਟੀਮ ਦੇ ਰੇਡਰ ਬਾਹਰ ਆ ਜਾਣਾ ਹੈਲੋ ਭਾਈ ਜੀ 62 ਕਿਲੋ ਦੀਆਂ ਟਾਂਗਾਂ ਟੀਚਰ ਨੂੰ ਗਰਾਊਂਡ 'ਚ ਕੱਢਾਂਗਾ ਕੋਈ ਵੀ ਖਿਡਾਰੀ ਸ਼ੱਕ ਨਾ ਕਰੇ ਜੇ ਕਿਸੇ ਨੂੰ ਕੋਈ ਹੈਗਾ ਤਾਂ ਗਰਾਊਂਡ 'ਚ ਟਾਈਆਂ ਕੱਢੇ ਹੋਏ ਨੇ ਸਾਰੇ ਸਾਹਮਣੇ ਕਿਸੇ ਦੇ ਪੱਖਪਾਤ ਨਹੀਂ ਕਰਦੇ ਸੀ ਹੈਲੋ ਪਿੱਦੇ ਉਰੇ ਇੱਧਰ ਮੇਰੇ ਕੋਲ ਉਧਰ ਕੇਬਲ ਵਾਲੇ ਵੀਰ ਨੂੰ ਬੇਨਤੀ ਆ ਵੀ ਕੇਬਲ ਤੇ ਜਿਹੜਾ ਅੱਜ ਦਾ ਆਪਾਂ ਖੇਡ ਮੇਲਾ ਲਾਈਵ ਕਰਨਾ ਬੇਨਤੀ ਆ ਵੀ ਚਲਾਇਆ ਜਾਵੇ ਬੇਨਤੀ ਆ ਮੇਰੇ ਅਫੀਸਰ ਵੀਰ ਜਲਦੀ ਗਰਾਊਂਡ ਦੇ ਵਿੱਚ ਆ ਜਾਣਾ ਪ੍ਰਗਟ ਢਿਲਮਾ ਵਾਲਾ ਗਰਾਊਂਡ ਦੇ ਵਿੱਚ ਆਵੇ ਪ੍ਰਗਟ ਢਿਲਮਾ ਹਾਂਜੀ ਇਧਰੋਂ ਕੰਮ ਕਰੜਾ ਕੀਤਾ ਬੋਰੀ ਲਿਆਂਦੀ ਪਈ ਆ ਸੇਬਿਆਂ ਵਾਲੀ ਮੇਰੇ ਭਰਾ ਨਾਂ ਲਾਓ ਚਕਨਾਈ ਵਾਲੀ ਕੋਈ ਵੀ ਚੀਜ਼ ਬੇਨਤੀ ਹੱਥ ਬੰਨ ਕੇ ਹੈ ਕਬੱਡੀ ਨੇ ਤਰੱਕੀ ਬਹੁਤ ਕੀਤੀ ਆ ਤੇ ਨਾਲ ਦੀ ਨਾਲ ਤਰੱਕੀ ਦੀ ਥੋੜੀਆਂ ਜਿਹੀਆਂ ਖਿਡਾਰੀ ਵੀ ਗਲਤੀਆਂ ਕਰ ਰਹੇ ਇਹਨਾਂ ਨੂੰ ਸੁਧਾਰੋ ਮੇਰੇ ਭਰਾ ਵੱਡੇ ਵੱਡੇ ਨਾਮ ਮਿਲਦੇ ਹੁਣ ਖਿਡਾਰੀਆਂ ਨੂੰ ਮੋਟਰਸਾਈਕਲ ਗੱਡੀਆਂ ਬੁਲਟ ਟਰੈਕਟਰ ਮਸ਼ੀਨਾਂ ਤੱਕ ਗੱਲ ਪਹੁੰਚ ਚੁੱਕੀ ਹੈ ਇਹ ਬੇਨਤੀ ਹੈ